मैं फिर अपने विषय नु संकोचा। भाई गुरदास ने एक बचन क्या है, ओ पौड़ी है कामण कामणे आरिये, कामण दाखरी अर्थ माया छलनीये, माए टूणा कर दिए न माया, कामण कामण आरिये की तो कामण कंत प्यारे, इस बंदे ते की हो जा टूणा कर दिता, जम्मे साई विसरिया, जिदन जम्मिया से उदन रब भुल गया, व्याया मां प्यो विसारे, व्याह होया मापे भुल गए, कामण कामण आरिये की तो कामण कंत प्यारे, जम्मे साई विसरिया, व्याया मां प्यो विसारे। अगला बचन है सुखा सुख व्याया, सौन संजोग विचार विचारे, पुत नू दा मेल वेख अंग न मावन मां प्यो वारे, पर नू नित मत कुमंत दे, नू नोज कुमत देंदी है मां प्यो छड वड्डे हत्यारे, तेरा खून पीण वाले ने छड्डे ना नू, मां प्यो छड वड्डे हत्यारे। भाई साहब कहिंदे वख होवे पुत रन लै, मां प्यो दे उपकार विसारे, लोका चार कोई वड्डे कुचारे, जदों पिरथिया सियाणप लैके गुरु रामदास जी दे सामने बोलिया, ते सतगुरु ने बचन क्या, कहन लगे काहे पूत झगरत हो संग बाप, जिनके जने बडीरे तुम हो तिन सो झगरत पाप, जिन्हां ने तेनू जन्म दिता उन्हां नाल झगड़ना पाप है। पिरथिया ने कहा मेरे कुल तन, ते अगो गुरु रामदास कहिंदे ने जिस तन का तुम गर्भ करत हो, जिस धन का तू मान करके बाप दे सामने बोलने, जिस का धन का तुम गर्भ करत हो, सो धन किसे ना आप, मेनू दस ए धन कदी किसे दा बने, उपदेश करत जिस धन का तुम गर्भ करत हो, सो धन किसे ना आप, खिन में छोड़ जाए बिखिया रस, जिन्ने मर्जी कठे टके कर ले खिन विच छड़ के चले जाणगे, खिन में छोड़ जाए बिखिया रस, तो लागे पछताप, उपदेश करत नानक जन तुमको, जो सुनो तो जाए संताप, जो तुमरे प्रभ होते स्वामी, हर तिन के जापो जाप, उपदेश करत नानक जन तुमको, जो सुनो तो जाए संताप। पुत्र झगड़न दी थां परमात्मा दे गुरु दे शब्द नू चेते कर, तेरे अंदर दा भला होवेगा। हुण एक सियाणप वरत रिहा है, ओनू गुरु जी कहिंदे ने पुत्र झगड़ना पाप है, ते दूजा कदी गुरु अर्जुन देव जी दा शब्द पढ़ो। मेरा ख्याल है अक्सर जदो बच्चे दा जन्मदिन हुंदा है ते असीं भाई साहिब उन्हां नूं कहिंदे वी आ वी इह शब्द जरूर पढ़ो, पर उस शब्द दे अर्थां वल जायो। असीं सिर्फ इन्नी कु तुक चेते रखने आ, पूता माता की आसीस, एड़े नूं कन्ना लगा आसीस, पर प्यारियो उत्थे पंज बचन कहे ने मां ने, तन गुरु अर्जुन साहब कहिंदे ने एक पासे बाप कह रहे ने पिरथिए नूं चलाकी वरतन वाले नूं बोलना ते पाप लगेगा, ते दूजे पासे कहिंदे ने मां ने कोल बिठा के क्या मेरे पुत्र, मां दी आसीस ही, परमात्मा मेहर करे कि पंज दातां तेरी झोली च पा दे। इहदे अर्थां नूं समझियो, पहली बेनती है कि मां हर एक मां यह लोचदी है कि मेरे पुत्र दी पोशाक सब तो चंगी होवे, आप लीरां तन ते हंडाएगी, पुत्र दी पोशाक कीमती तो कीमती खरीदन दा यतन करेगी पुरातन समय। दूसरी गल, मां चाहती है कि मेरे पुत्र दी खुराक सब तो चंगी होवे, आप सुकी खाए पुत्र नूं चोपड़ी कोई देगी। तीसरी बेनती, मां भावें अनपढ़ होवे पर इच्छा रखेगी मेरे पुत्र दी तलीम चंगी होवे। आ कई बारी जदों मैं उत्थे देखना देश के आप विचारी लोकां दे घरां विच पोचे झाड़ू पे लांदी है, बच्चे नूं सवेरे टाई ला के उंगल पकड़ के स्कूल वल जांदी है, मेरे मन चाहुंदा मना देख, आप विचारी नूं कुछ भी पता नहीं, केवल झाड़ू लाण जोगी, पर इस दी उंगल पकड़ के एक आस करदी पई है, जे मैं तलीम नहीं लई घटो घट मेरे बच्चे कोल तालीम होवे। बेनती समझो शब्द दे अर्थां, मां भावें अनपढ़ है पर बच्चे दी तालीम लोचेगी, उस तो अगे ओ यतन करेगी कि मेरे बच्चे दी सोसाइटी संगत चंगे बंदियां दी होवे, उस तो अगे ओदा यतन होवेगा कि मेरा बच्चा गुणा दा ग्राहक होवे। तन गुरु अर्जुन साहिब मेहर करदे ने कहिंदे ने कि मां ने आसीस दित्ती, पहली पता की कृपा कीती, कहन लगे मेरी मां कहिंदी है बेटा देखो एक है सुचेत,
ਜਿਹੜਾ ਚਲਾਕੀ ਵਰਦਾ ਗੁਰੂ ਦੀ ਪਰਵਾਹੀ ਕੋਈ ਨਹੀਂ ਕਰਦਾ, ਦੂਜੇ ਨੇ ਪੁੱਤਰ ਹੋ ਕੇ ਵੀ ਕਹਿੰਦੇ ਨੇ ਕਿ ਗੁਰੂ ਰਾਮਦਾਸ ਮੇਰੇ ਗੁਰੂ ਨੇ, ਖੂਨ ਤੋਂ ਵੱਧ ਰਿਸ਼ਤਾ ਮੈਂ ਆਪਣਾ ਸਿੱਖੀ ਵਾਲਾ ਬਣਾਈ ਬੈਠਾ। ਧੰਨ ਗੁਰੂ ਅਰਜੁਨ ਸਾਹਿਬ ਕਹਿੰਦੇ ਨੇ, ਮਾਂ ਨੇ ਪਹਿਲਾ ਬਚਨ ਨੇ ਕਿਹਾ, ਕਹਿਣ ਲੱਗੀ ਬੇਟਾ ਕਿ ਪਰਮਾਤਮਾ ਦਇਆ ਕਰੇ, ਮਾਵਾਂ ਕੱਪੜੇ ਕਹਿੰਦੀਆਂ ਨੇ ਪੁੱਤਰ ਚੰਗੇ ਪਾਣ, ਮੈਂ ਚਾਹੁੰਦੀ ਹਾਂ ਬੇਟਾ ਪਰਮਾਤਮਾ ਤੈਨੂੰ ਪੱਤ ਦਾ ਕੱਪੜਾ ਦੇ, ਐਸ ਧਾਗੇ ਦੇ ਕੱਪੜੇ ਨਾਲ ਤਨ ਦੀ ਚਮੜੀ ਢੱਕੀ ਜਾਂਦੀ ਏ, ਪੱਤ ਦੇ ਕੱਪੜੇ ਨਾਲ ਪਰਮਾਤਮਾ ਤੇਰੀ ਆਤਮਾ ਨੂੰ ਢੱਕੇਗਾ, ਪੱਤ ਦਾ ਕੱਪੜਾ ਮਿਲੇ। ਦੂਸਰੀ ਬੇਨਤੀ ਕਿ ਤੇਰੇ ਪੱਤ ਦੇ ਕੱਪੜੇ ਨਾਲ ਤੇਰਾ ਭੋਜਨ ਜਿਹੜਾ ਹੈ ਕੇਵਲ ਅੰਨ ਦਾ ਨਹੀਂ, ਅੰਨ ਦੇ ਭੋਜਨ ਨਾਲ ਸਰੀਰ ਦਾ ਵਿਕਾਸ ਹੁੰਦਾ ਹੈ, ਪਰਮਾਤਮਾ ਮੇਰ ਕਰੇ ਤੈਨੂੰ ਕੀਰਤਨ ਦਾ ਭੋਜਨ ਦੇ ਜਿਹਦੇ ਨਾਲ ਤੇਰੀ ਆਤਮਾ ਦਾ ਵਿਕਾਸ ਹੋਵੇ। ਪੱਤ ਦਾ ਕੱਪੜਾ ਹੋਵੇ, ਕੀਰਤਨ ਦਾ ਭੋਜਨ ਹੋਵੇ, ਤੇਰੀ ਸੁਸਾਇਟੀ ਸੰਗਤ ਰੱਬ ਦੀ ਬੰਦਗੀ ਕਰਨ ਵਾਲੇ ਸੰਤ ਜਨਾਂ ਨਾਲ ਹੋਵੇ। ਚੌਥਾ ਬਚਨ ਕੀਤੋ ਨੇ ਕਿ ਪਰਮਾਤਮਾ ਤੈਨੂੰ ਅੰਮ੍ਰਿਤ ਜਲ ਪੀਣ ਨੂੰ ਦੇ, ਤੇ ਪੰਜਵੀਂ ਕਿਰਪਾ ਕਰਕੇ ਕਹੀ ਬੇਟਾ ਮੈਂ ਚਾਹੁੰਦੀ ਹਾਂ ਕਿ ਤੇਰਾ ਮਨ ਇੱਕ ਭਵਰੇ ਦੀ ਤਰ੍ਹਾਂ ਗੁਣ ਗ੍ਰਾਹਕ ਹੋਵੇ, ਮੈਂ ਇਹ ਦਿਨ ਨਾ ਵੇਖਾਂ ਕਿ ਤੂੰ ਡੱਡੂ ਦੀ ਤਰ੍ਹਾਂ ਕੇਵਲ ਔਗਣ ਇਕੱਠੇ ਕਰੀ ਜਾਏ। ਫਿਰ ਬੇਨਤੀ ਸਮਝਿਓ, ਇਹ ਸ਼ਬਦ ਤੁਸੀਂ ਬੜੀ ਵਾਰੀ ਪੜਿਆ, ਮੈਂ ਦੇ ਅਰਥ ਜ਼ਰੂਰ ਕਰਨੇ ਚਾਹੁੰਦਾ ਵਾਂ। ਇੱਕ ਸ਼ਬਦ ਹੋਰ ਹੈ, ਕਈ ਵਾਰੀ ਅਸੀਂ ਇਹ ਸ਼ਬਦ ਦੋ ਸ਼ਬਦ ਖਾਸ ਕਰਕੇ, ਇੱਕ ਤਾਂ ਇਹ ਵੀ ਗੁਰੂ ਸਾਹਿਬ ਦਾ ਪੂਤਾ ਮਾਤਾ ਕੀ ਅਸੀਸ, ਤੇ ਇੱਕ ਕਈ ਵਾਰੀ ਜਦੋਂ ਕੋਈ ਮੰਗ ਪੂਰੀ ਹੋ ਜਾਏ ਅਸੀਂ ਕਹਿੰਦੇ ਜ਼ਰੂਰ ਪੜਿਓ, ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਤੇ ਤੀਜਾ ਸ਼ਬਦ ਕੋਈ ਚਲਾਣਾ ਕਰ ਜਾਏ ਅਸੀਂ ਕਹਿੰਦੇ ਭਾਈ ਸਾਹਿਬ ਇਹ ਵੀ ਜ਼ਰੂਰ ਪੜ ਦਿਓ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਪਵਜਲ ਫੇਰਾਂ। ਮੈਂ ਤਿੰਨਾਂ ਦੀ ਥੋੜੀ ਥੋੜੀ ਵਿਆਖਿਆ ਕਰ ਦੇਣਾ। ਦੇਖੋ ਗੁਰਮੁਖੋ, ਇੱਕ ਇੱਕ ਤੁਕ ਸੁਣ ਕੇ ਨਹੀਂ, ਪਹਿਲੀ ਬੇਨਤੀ ਏ ਜੋ ਮੰਗ ਹੈ ਠਾਕੁਰ ਆਪਣੇ ਤੇ, ਇਹ ਦੇਖੀਏ ਵੀ ਦਾਸ ਹੁੰਦਾ ਕੌਣ ਹੈ, ਕਿਹਦੇ ਠਾਕੁਰ ਮੰਨਦਾ, ਕਿ ਚਾਰ ਪੈਸੇ ਮਿਲ ਗਏ ਤੇ ਜੋ ਮੰਗ ਹੈ ਠਾਕੁਰ ਆਪਣੇ ਤੇ। ਧੰਨ ਗੁਰੂ ਅਰਜੁਨ ਸਾਹਿਬ ਕਹਿੰਦੇ ਨੇ ਦਾਸ ਉਹ ਹੁੰਦਾ ਜਿਹਦੇ ਉੱਤੇ ਪਹਿਲੀ ਗੱਲ ਕਿ ਮੇਰੇ ਪਰਮਾਤਮਾ ਦਾ ਆਪਣਾ ਹੱਥ ਹੋਵੇ, ਦੂਸਰੀ ਗੱਲ ਕਿ ਪਰਮਾਤਮਾ ਉਹਨੂੰ ਆਪਣੇ ਗਲੇ ਨਾਲ ਲਾ ਲਵੇ, ਤੇ ਤੀਸਰਾ ਪਰਮਾਤਮਾ ਮੇਰ ਕਰੇ ਉਹਨੂੰ ਹਮੇਸ਼ਾ ਕਿਰਪਾ ਦੀ ਦ੍ਰਿਸ਼ਟੀ ਨਾਲ ਦੇਖੇ। ਜਿਹਦੇ ਕੋਲ ਇਹ ਤਿੰਨ ਦਾਤਾਂ ਨੇ ਉਹ ਦਾਸ ਹੈ, ਉਹ ਦਾਸ ਜੋ ਮੰਗੇਗਾ ਉਹ ਸੁਣਿਆ ਜਾਏਗਾ। ਇਹ ਸ਼ਬਦ ਸ਼ੁਰੂ ਹੁੰਦਾ ਕਿ ਚਤੁਰ ਦਿਸ਼ਾ ਕੀਨੋ ਬਲ ਆਪਣਾ, ਪਰਮਾਤਮਾ ਨੇ ਚਾਰ ਚੁਫੇਰੇ ਆਪਣਾ ਬਲ ਪ੍ਰਸਾਰਿਆ ਹੈ, ਸਿਰ ਉਪਰ ਕਰ ਧਾਰਿਓ, ਆਪਣੇ ਸੇਵਕ ਦੇ ਸਿਰ ਉੱਤੇ ਹੱਥ ਰੱਖਿਆ। ਕੀ ਸਾਡੇ ਸਿਰ ਤੇ ਸਾਈਂ ਦਾ ਹੱਥ ਹੈ? ਜੋ ਮੰਗ ਹੈ ਠਾਕੁਰ ਆਪਣੇ ਤੇ ਸਿਰ ਉਪਰ ਕਰ ਧਾਰਿਓ, ਤੇ ਦੂਜੀ ਕਿਰਪਾ ਕਟਾਖ ਅਵਲੋਕਨ ਕਿਨੋ, ਦਾਸ ਕਾ ਦੁੱਖ ਬਿਦਾਰਿਓ, ਕਿ ਕਿਰਪਾ ਦੀ ਦ੍ਰਿਸ਼ਟੀ ਮੇਰੇ ਤੇ ਹੋ ਰਹੀ ਹੈ। ਤੀਜਾ ਸਾਹਿਬ ਦੇ ਬਚਨ ਨੇ ਕਿ ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁੱਖ ਵਿਧਾਰਿਓ, ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਔਗਣ ਸਾ ਮੇਟਾ, ਦਇਆਲ ਪੁਰਖ ਬਖਸ਼ੰਦ। ਕਹਿਣ ਲੱਗੇ ਤੂੰ ਗਲੇ ਦਾ ਪਿਆਰ ਸਾਈ ਦਾ ਮਾਣਿਆ ਰੱਬ ਦਾ, ਜੇ ਤੇਰੇ ਸਿਰ ਤੇ ਖੱਤ ਹੈ, ਜੇ ਕਿਰਪਾ ਕਟਾਕਸ਼ ਹੈ, ਜੇ ਸਾਈ ਦੇ ਕੰਠ ਨਾਲ ਲੱਗ ਗਿਆ, ਫਿਰ ਤੂੰ ਕਹਿ ਕਿ ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚੋ ਹੈ। ਤਿੰਨ ਕਿਰਪਾ ਨੇ ਦੇ ਵਿੱਚ, ਇਸੇ ਤਰ੍ਹਾਂ ਆ ਸ਼ਬਦ ਕਿ ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭਵਜਲ ਫੇਰਾ, ਸਾਰਿਆਂ ਲਈ ਅਸੀਂ ਕਹਿ ਦਿੰਦੇ ਹਾਂ। ਗੁਰਮੁਖੋ, ਇਸ ਸ਼ਬਦ ਦਾ ਸੰਬੰਧ ਮਰ ਚੁੱਕੇ ਪ੍ਰਾਣੀ ਦੀ ਅਰਦਾਸ ਨਾਲ ਨਹੀਂ, ਫਿਰ ਬੇਨਤੀ ਸਮਝਿਓ, ਇਸ ਸ਼ਬਦ ਦਾ ਸੰਬੰਧ ਜਿਉਂਦੇ ਜੀ ਬੰਦਾ ਆਪਣੀ ਅਰਦਾਸ ਪਿਆ ਕਰਦਾ ਹੈ। ਦੇਖੋ ਸ਼ਬਦ ਹੈ ਕਿ ਦੇਹੀ ਗਾਵਾ ਗਾਮ, ਗਾਮ ਦਾ ਅਖਰੀ ਅਰਥ ਹਿੰਦੀ ਵਿੱਚ ਸ਼ਬਦ ਅਸੀਂ ਪੜ੍ਹਦੇ ਹਾਂ ਪਿੰਡ, ਸਰੀਰ ਇੱਕ ਪਿੰਡ ਹੈ, ਇੱਕ ਨਗਰ ਹੈ, ਜੀਓ ਧਰਮ ਮਹਿਤੋ, ਇਹਦੇ ਵਿੱਚ ਜਿੰਦ ਚੌਧਰੀ ਰਹਿੰਦੀ ਹੈ ਬਣ ਕੇ। ਦੇਹੀ ਗਾਵਾ ਜੀਓ ਧਰਮ ਮਹਿਤੋ, ਬਸੈ ਪੰਚ ਕਿਰਸਾਨਾ, ਤੇ ਇਸ ਸਰੀਰ ਨੂੰ ਵਾਹਣ ਵਾਲੇ, ਹੁਣ ਜ਼ਿਮੀਦਾਰ ਦੀ ਮਰਜ਼ੀ ਏ ਉਹ ਵਾਹ ਕੇ ਭਾਵੇਂ ਕਿੱਕਰ ਦੇ ਬੀਜ ਬੀਜ ਦੇ ਤੇ ਭਾਵੇਂ ਅੰਗੂਰਾਂ ਦੀਆਂ ਵੇਲਾਂ ਲਾ ਦੇ, ਚੇਤੇ ਰੱਖਿਓ ਦੇ ਵਿੱਚ ਪੰਜ ਕਿਰਸਾਨ ਰਹਿੰਦੇ ਨੇ ਜਿਹੜੇ ਸਰੀਰ ਖੇਤ ਨੂੰ ਵਾਹਦੇ ਨੇ। ਉਹ ਪੰਜ ਕਿਰਸਾਨ ਕਿਹੜੇ ਨੇ? ਨੈਨੂ, ਨਕਟੂ,
ਸਰਵਣੂ ਰਸਪਥ ਇੰਦਰੀ ਕਹਿਆ ਨਾ ਮਾਨਾ, ਅੱਖਾਂ ਨਾਸ਼ਕਾਂ ਜੀਵ ਕੰਨ ਤੇ ਇੰਦਰੀ, ਇਹ ਪੰਜ ਜਿਹੜੇ ਨੇ ਸਾਡੇ ਸਰੀਰ ਦੀ ਧਰਤੀ ਨੂੰ ਵਾਹੁੰਦੇ ਨੇ। ਕਈਆਂ ਦੇ ਅੰਦਰ ਇਹਨਾਂ ਨੇ ਨਾਮ ਦੇ ਬੀਜ ਬੀਜਣ ਵਿੱਚ ਸਹਾਈ ਹੋਏ, ਪਰ ਕਬੀਰ ਸਾਹਿਬ ਕਹਿੰਦੇ ਨੇ ਦੇਖੋ ਦੁਨੀਆਂ ਦੇ ਲੋਕੋ, ਅੱਖਾਂ ਨੇ ਪਰਾਇਆ ਰੂਪ ਤੱਕਿਆ, ਕੰਨਾਂ ਨੇ ਨਿੰਦਿਆ ਸੁੱਕੀ, ਜ਼ਬਾਨ ਨੇ ਭੈੜਾ ਬੋਲਿਆ, ਇੰਦਰੀਆਂ ਨੇ ਰਸ ਭੋਗੇ। ਜਿੱਦਣ ਮੌਤ ਆਈ ਅੱਖਾਂ ਨੂੰ ਕਿਸੇ ਨੇ ਪੁੱਛਿਆ, ਕਿਉਂਕਿ ਮੌਤ ਆਉਣ ਤੋਂ ਪਹਿਲਾਂ ਅੱਖਾਂ ਤੇ ਉਂਝ ਬੁੱਝ ਗਈਆਂ ਸਨ। ਕੰਨਾਂ ਨੂੰ ਕਿਸੇ ਨੇ ਪੁੱਛਿਆ, ਕੰਨ ਪਹਿਲਾਂ ਹੀ ਬੋਲੇ ਹੋ ਗਏ। ਜ਼ਬਾਨ ਨੂੰ ਕਿਸੇ ਨੇ ਪੁੱਛਿਆ, ਜ਼ਬਾਨ ਤਾਂ ਪਹਿਲਾਂ ਹੀ ਅੰਦਰ ਗੁਪਤ ਹੋ ਗਈ, ਖਿੱਚੀ ਗਈ। ਕਹਿਣ ਲੱਗੇ ਇੰਦਰੀਆਂ ਨੂੰ ਕਿਸੇ ਨਾ ਪੁੱਛਿਆ, ਇੰਦਰੀਆਂ ਦਾ ਬਲ ਸੜ ਗਿਆ। ਬਾਬਾ ਫਰੀਦ ਜੀ ਦਾ ਇੱਕ ਸ਼ਲੋਕ ਆਉਂਦਾ, ਜਦੋਂ ਕਿਤੇ ਉਹ ਪੜ੍ਹਨੇ ਆ ਨਾ ਬਾਬਾ ਜੀ ਦਾ ਬਚਨ, ਤੇ ਉਹਨਾਂ ਦਿਨਾਂ ਨੂੰ ਜੇ ਰੱਬ ਉਮਰ ਦਾ ਦਿਸ਼ਾ ਦੇਖ ਕੇ ਕੰਬ ਜਾਂਦਾ ਅੰਦਰ। ਕਹਿੰਦੇ ਨੇ ਜਦੋਂ ਜਵਾਨੀ ਸੀ ਤੇ ਉਦੋਂ ਕਿਸੇ ਨੇ ਕਹਿਣਾ ਆਪਾਂ 5 ਕੁ ਮੀਲ ਦੂਰ ਜਾਣਾ, ਤੇ ਕਹਿਣਾ ਇਹ ਵੀ ਕੋਈ ਸਫ਼ਰ ਹੈ, 5 ਮੀਲ ਤਾਂ ਅੱਧੇ ਘੰਟੇ ਚ ਅਸੀਂ ਗਏ, ਘੰਟੇ ਚ ਗਏ। ਕਹਿਣ ਲੱਗੇ ਵਾਹ ਮੇਰੇ ਰੱਬ ਜੀ, ਜਦੋਂ ਪੈਰਾਂ ਵਿੱਚ ਤਾਕਤ ਸੀ ਉਦੋਂ ਸੈਂਕੜੇ ਮੀਲ ਦਾ ਸਫ਼ਰ ਵੀ ਲੱਗਦਾ ਸੀ 1 ਮੀਲ ਹੈ। ਅੱਜ ਕਹਿਣ ਲੱਗੇ ਖਾਲਤ ਇਹ ਆ ਗਈ, ਲੱਤਾਂ ਦਾ ਬਲ ਚਲਾ ਗਿਆ, ਅੱਖਾਂ ਦੀ ਜੋਤ ਚਲੀ ਗਈ, ਕੰਨਾਂ ਦੀ ਸਰੋਤ ਚਲੀ ਗਈ, ਜ਼ਬਾਨ ਦਾ ਬੋਲ ਚਲਾ ਗਿਆ, ਤੇ ਪਾਣੀ ਮੰਗਿਆ ਕਿ ਉੱਠੋ ਬੱਚਿਓ ਮੈਨੂੰ ਕੋਈ ਪਾਣੀ ਦਾ ਘੁੱਟ ਦਿਓ, ਤੇ ਆਵਾਜ਼ ਆਈ ਬਾਬਾ ਪਾਣੀ ਦਾ ਕੁੱਜਾ ਤਾਂ ਤੇਰੇ ਸਰਾਣੇ ਪਿਆ। ਕਹਿੰਦੇ ਉਹਨੂੰ ਦੇਖ ਕੇ ਮਨ ਭਰ ਆਇਆ, ਮਣਾ ਆਈ ਲੱਤਾਂ ਸਨ ਜਿਨ੍ਹਾਂ ਨਾਲ ਤੂੰ ਸੈਂਕੜੇ ਮੀਲ ਭੱਜ ਕੇ ਜਾਂਦਾ ਸੈਂ, ਆ 2 ਫੁੱਟ ਸਰਾਣੇ ਪਾਣੀ ਦਾ ਕੁੱਜਾ ਪਿਆ, ਤੇਰੇ ਤੋਂ ਉੱਠ ਕੇ ਪਾਣੀ ਦਾ ਘੁੱਟ ਵੀ ਨਹੀਂ ਭਰਿਆ ਜਾਂਦਾ। ਬਾਬਾ ਜੀ ਦੇ ਬਚਨ ਨੇ ਕਿ ਇੰਨੀ ਨਿੱਕੀ ਜੰਗੀ ਹੈ, ਇਹਨਾਂ ਸੋਹਣੀਆਂ ਲੱਤਾਂ ਨਾਲ ਥਲ ਡੂੰਗਰ ਭਵਿਓਮ, ਅੱਜ ਫਰੀਦਾ ਕੂਜੜਾ ਸਹਿ ਕੋਹਾਂ ਥਿਓਮ। ਉਹਦੇ ਵਿੱਚ ਉਹਨਾਂ ਇੱਕ ਬਚਨ ਕਿਹਾ, ਕਹਿੰਦੇ ਨੇ ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ। ਇਹਦੇ ਅਰਥ ਕੀ ਨੇ, ਚੱਬਣ ਦਾ ਅਖਰੀ ਅਰਥ ਕਹਾਂਗੇ ਚੱਬਣਾ, ਚੱਬਣ ਚੱਬਦੇ ਕੀ ਨੇ ਦੰਦ, ਅੱਖਾਂ ਨਹੀਂ ਚੱਬਦੀਆਂ। ਕਹਿਣ ਲੱਗੇ ਚੱਬਣ ਚਬਾਣ ਵਾਲੇ ਦੰਦ ਨਿਕਲ ਗਏ, ਚੱਲਣ ਚੱਲਣ ਵਾਲੇ ਪੈਰਾਂ ਦਾ ਸੱਤਿਆ ਬਲ ਚਲਾ ਗਿਆ, ਚੱਬਣ ਚੱਲਣ ਰਤਨ ਰਤਨ ਦਰ ਤੇ ਰਤਨ ਰਤਨ ਹੁੰਦੇ ਚਮਕਦੇ, ਅੱਖਾਂ ਚਮਕਦੀਆਂ ਨੇ ਬਾਂਟਿਆਂ ਦੀ ਤਰ੍ਹਾਂ ਰਤਨ ਦੀ ਤਰ੍ਹਾਂ। ਚੱਬਣ ਚੱਲਣ ਰਤਨ ਸੇ ਸੁਨੀਅਰ, ਸੁਨੀਅਰ ਦਾ ਅਖਰੀ ਅਰ ਤੇ ਕੰਨ, ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ ਖੇੜੇ ਮੁਤੀ ਢਾ, ਖੇੜੇ ਦਾ ਅਖਰੀ ਅਰ ਤੇ ਸਰੀਰ। ਕਹਿਣ ਲੱਗੇ ਖੱਤ ਹੋ ਗਈ ਜਿੰਦ ਅਜੇ ਪਿੰਜਰ ਵਿੱਚ ਪਈ, ਤੇ ਜਿਨ੍ਹਾਂ ਦੇ ਖਾਤਰ ਮੈਂ ਵਕਾਰ ਭੋਗਦਾ ਰਿਹਾ, ਅੱਖਾਂ ਨਾਲ ਬੁਰਾ ਦੇਖਿਆ ਪਰ ਮਰਨ ਤੋਂ ਪਹਿਲਾਂ ਅੱਖਾਂ ਜਵਾਬ ਦੇ ਗਈਆਂ, ਕੰਨਾਂ ਨਾਲ ਬੁਰਾ ਸੁਣਿਆ ਕੰਨ ਮਰਨ ਤੋਂ ਪਹਿਲਾਂ ਬੋਲੇ ਹੋ ਗਏ, ਤੇ ਸਰੀਰ ਨੇ ਢਾ ਮਾਰ ਕੇ ਕਿਹਾ ਉਹ ਕੀ ਖਟਿਆ ਇਹਨਾਂ ਭੈੜਿਆਂ ਦੀ ਖਾਤਰ ਤੂੰ ਕੁਕਰਮ ਕਰਦਾ ਰਿਹਾ, ਤੇਰੇ ਮਰਨ ਤੋਂ ਪਹਿਲਾਂ ਸਾਥ ਛੱਡ ਗਏ, ਦੇਖ ਅਖੀਰ ਤੇ ਤੇਰੀ ਜਿੰਦ ਨੂੰ ਲੇਖਾ ਦੇਣਾ ਪਏਗਾ। ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ ਖੇੜੇ ਮੁਤੀ ਢਾਂ ਸੇ ਜਾਨੀ ਚੱਲ ਗਏ। ਮੈਂ ਬੇਨਤੀ ਕਰ ਰਿਹਾ, ਉਹ ਸ਼ਬਦ ਅਸੀਂ ਪੜ੍ਹਨੇ ਆ, ਸ਼ਬਦ ਹੈ ਦੇਹੀ ਗਾਵਾਂ ਸਰੀਰ ਇੱਕ ਨਗਰ ਹੈ, ਜੀਓ ਧਰ ਮਹਿਤੋ ਜਿੰਦ ਇਹਦੇ ਵਿੱਚ ਚੌਧਰੀ ਏ, ਬਸੈ ਪੰਚ ਕਿਸਾਨਾਂ ਕਿਹੜੇ ਨੇ ਨੈਨੂ ਨਕਟੂ ਸਰਵਨੂ ਰਸਪਥ ਇੰਦਰੀ ਕਹਿਆ ਨਾ ਮਨ। ਜਦੋਂ ਅਸੀਂ ਕਹਿੰਦੇ ਮਨ ਕੋਈ ਨੀ ਟਿਕਦਾ, ਆਹ ਬੜਾ ਸਾਡਾ ਪ੍ਰਸ਼ਨ ਹੁੰਦਾ, ਤੁਸੀਂ ਕਿਤੇ ਚਲੇ ਜਾਓ, ਮੇਰਾ ਖਿਆਲ ਹੈ ਵੀ 50-50 ਸਾਲ ਇੱਕੋ ਹੀ ਸਵਾਲ ਏ ਤੇ ਚੱਲਣਾ ਵੀ ਕੋਈ ਨੀ। ਮੈਂ ਕਈ ਵਾਰੀ ਬੇਨਤੀ ਕਰਨਾ ਹੁੰਦਾ ਆਪਣੇ ਇੰਡੀਆ ਚ ਨਾ ਕਈਆਂ ਬੀਬੀਆਂ ਦਾ ਸੁਭਾਅ ਹੁੰਦਾ, ਕਈਆਂ ਬੰਦਿਆਂ ਦਾ ਵੀ ਹੁੰਦਾ, ਉਹ ਸਬਜ਼ੀ ਮੰਡੀ ਚਲੇ ਜਾਣ ਜਾਂ ਕਿਤੇ ਮਾਰਕੀਟ ਚਲੇ ਜਾਣ, ਉਹਨਾਂ ਹਰ ਰੇਹੜੀ ਤੋਂ ਪੁੱਛੀ ਜਾਣਾ ਇਹਦਾ ਰੇਟ ਕੀ, ਇਹਦਾ ਰੇਟ ਕੀ। 2 ਮੀਲ ਦਾ ਸਬਰ ਕਰਕੇ ਧੇਲੇ ਦੀ ਚੀਜ਼ ਕੋਈ ਨੀ ਖਰੀਦਣੀ, ਸਬਰ ਸਾਰਿਆਂ ਤੋਂ ਪੁੱਛਣਾ। ਖਿਮਾ ਕਰਿਓ ਜਿਹੜਾ ਆਉਂਦਾ ਪੁੱਛਦੇ ਸਾਰਿਆਂ ਤੋਂ, ਮਨ ਨੀ ਟਿਕਦਾ, ਬਾਣੀ ਚ ਨੀ ਮਨ ਲੱਗਦਾ। ਜਿਹੜਾ ਅੱਜ ਸਵਾਲ ਏ ਖਿਮਾ ਕਰਿਓ 50 ਸਾਲ ਬਾਅਦ ਵੀ ਹੋ ਰਹੇ, ਮੈਂ ਕਈ ਵਾਰੀ ਖਿੱਚ ਜਾਂਦਾ, ਮੈਂ ਸੋਚਣਾ ਇਹ ਲੋਕ ਸਾਰੇ ਨਹੀਂ, ਇਹ ਸਿਰਫ ਪ੍ਰਚਾਰਕ ਦੀ ਇੰਟਰਵਿਊ ਲੈ ਰਹੇ ਨੇ, ਚੱਲਣਾ ਕਿਸੇ ਵੀ ਨਹੀਂ, ਜਿਹਨੇ ਚੱਲਣਾ ਉਹ ਪਰਤ ਪਰਤ ਕੇ ਸਵਾਲ ਨਹੀਂ ਕਰਦਾ, ਮਨ ਕਿਉਂ ਨਹੀਂ ਟਿਕਦਾ। ਤੇ ਮੈਂ ਕਈ ਵਾਰੀ ਬੇਨਤੀ ਕਰਨਾ, ਆ ਗਲਾ ਹੈ ਸਾਡਾ, ਕੰਠ ਹੈ ਨਾ, ਇਹਦੇ ਉੱਤੋਂ 7 ਸਾਡੇ ਇੰਦਰੇ ਨੇ, 9 ਦਰਵਾਜਿਆਂ ਵਿੱਚੋਂ 7 ਦਰਵਾਜੇ ਨੇ, ਬਾਕੀ ਗੱਲਾਂ ਛੱਡੋ, ਜਿਹੜਾ ਸੱਤਾਂ ਨੂੰ ਸਾਧ ਗਿਆ ਉਹਦੇ ਅੰਦਰ 7 ਪੈਦਾ ਹੋ ਸਕਦਾ। 7 ਦਰਵਾਜੇ 2 ਅੱਖਾਂ ਨੇ,
ਦੋ ਨਾਸਕਾਂ ਨੇ ਚਾਰ, ਦੋ ਕੰਨ ਨੇ ਛੇ ਤੇ ਇੱਕ ਮੂੰਹ ਹੈ ਸੱਤ। ਕੰਠ ਤੋਂ ਉੱਤੇ ਸੱਤ ਨੇ ਨਾ, ਮੈਂ ਕਹਿੰਦਾ ਸੱਤਾਂ ਨੂੰ ਛੱਡੋ, ਆ ਘੱਟੋ ਘੱਟ ਆ ਜਿਹੜੀਆਂ ਦੋ ਅੱਖਾਂ ਨੇ ਨਾ, ਇਹਨਾਂ ਅੱਖਾਂ ਤੇ ਕਾਬੂ ਪਾ ਲਓ। 83% ਵਿਕਾਰ ਸਾਡੀਆਂ ਅੱਖਾਂ ਦੇ ਅੰਦਰ ਜਾਂਦੇ ਨੇ। ਅਸੀਂ ਭਾਵੇਂ ਕਹੀ ਜੀ ਨਹੀਂ ਜੀ ਨਹੀਂ, ਝੂਠ ਨਹੀਂ, ਮਨ ਨੂੰ ਪੁੱਛ ਕੇ ਦੇਖੋ ਕਦੀ ਇਕਾਂਤ ਵਿੱਚ, ਤੇ ਫਿਰ ਜਦੋਂ ਬਾਣੀ ਪੜਨ ਲੱਗਦੇ ਆ ਨਾ, ਅਸੀਂ ਕਈ ਵਾਰੀ ਸੋਚਦੇ ਹਾਂ ਨਹੀਂ ਮਨ ਟੇਕ ਗਿਆ, ਰੱਬ ਦੀ ਬੜੀ ਦਇਆ। ਮੈਂ ਤਾਂ ਕਈ ਵਾਰੀ ਸੋਚਣਾ ਵਾ, ਕਈ ਤਾਂ ਇਹ ਵੀ ਕਹਿੰਦੇ ਨੇ ਅੰਮ੍ਰਿਤ ਦੀ ਕੋਈ ਲੋੜ ਨਹੀਂ, ਰੱਬ ਨੇ ਕਿਰਪਾ ਕੀਤੀ ਅੰਦਰੋਂ ਬਿਲਕੁਲ ਨਿਰਮਲ ਆ। ਨਹੀਂ ਪਿਆਰਿਓ, ਐਵੇਂ ਝੂਠ ਬੋਲਣ ਦਾ ਕੀ ਲਾਭ? ਕਦੀ ਵਾਸ਼ਨਾ ਛੇਤੀ ਮਰਦੀ? ਮੈਂ ਬੇਨਤੀ ਇੱਕ ਕਰਾਂ, ਦੋ ਤਰ੍ਹਾਂ ਦੀ ਅੱਗ ਹੁੰਦੀ ਹੈ। ਬਾਬੇ ਫਰੀਦ ਨੇ ਬਹੁਤ ਸੋਹਣੀ ਉਦਾਹਰਣ ਦਿੱਤੀ ਉਹਨਾਂ ਦੇ ਸ਼ਲੋਕ ਨੇ। ਇੱਕ ਅੱਗ ਹੁੰਦੀ ਹੈ ਜਿਹੜੀ ਪ੍ਰਗਟ ਹੋ ਜਾਏ, ਅਸੀਂ ਉਹਨੂੰ ਪਿੰਡਾਂ ਚ ਕਹਿੰਦੇ ਹੁੰਦੇ ਹਾਂ ਮਲੀ ਦੀ ਅੱਗ, ਧੁਖਦੀ ਹੈ ਪਰ ਥੋੜੀ ਥੋੜਾ ਧੂੰ ਬਾਹਰ ਨਿਕਲਦਾ। ਇੱਕ ਅੱਗ ਹੁੰਦੀ ਹੈ ਭਾਂਬੜ ਬਲ ਜਾਏ। ਬਾਬਾ ਜੀ ਨੇ ਕਿਹਾ, ਕਹਿਣ ਲੱਗੇ ਦੋ ਤਰ੍ਹਾਂ ਦੇ ਲੋਕ ਤੈਨੂੰ ਮਿਲਣਗੇ, ਇੱਕ ਤਾਂ ਵਾਸ਼ਨਾ ਦੇ ਮਾਰੇ ਮਿਲਣਗੇ ਜਿਹੜੇ ਬਾਹਰੋਂ ਭੜਕੇ ਹੀ ਹੋਏ ਨੇ, ਉਹ ਕਿਤੇ ਵੀ ਜਾਣ ਉਹਨਾਂ ਦੀ ਵਾਸ਼ਨਾ ਭੜਕੇਗੀ। ਕਹਿਣ ਲੱਗੇ ਦੂਜੇ ਉਹ ਨੇ ਜਿਹੜੇ ਬਾਹਰੋਂ ਧਰਮੀ ਲੱਗਦੇ ਨੇ ਪਰ ਚੇਤੇ ਰੱਖੀ ਅੱਗ ਉਹਨਾਂ ਦੇ ਅੰਦਰ ਵੀ ਬਲਦੀ ਏ, ਉਹਨਾਂ ਦੀ ਵਾਸ਼ਨਾ ਨੂੰ ਪ੍ਰਗਟ ਹੋਣ ਦਾ ਮੌਕਾ ਨਹੀਂ ਮਿਲਿਆ। ਫਿਰ ਬੇਨਤੀ ਸਮਝਿਓ, ਜਿਹੜੀ ਵਾਸ਼ਨਾ ਬਾਹਰ ਭਟਕਦੀ ਏ, ਉਹਨੂੰ ਬਾਬਾ ਜੀ ਨੇ ਕਿਹਾ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ। ਅੱਗ ਕਹਿਣ ਲੱਗੇ ਕੱਲੀ ਆਪਣੇ ਘਰ ਨਹੀਂ, ਉੱਚਾ ਚੜ ਕੇ ਦੇਖਿਆ ਤਾਂ ਘਰ ਘਰ, ਇਹ ਅੱਗ ਜੇ ਦੇਖਿਆ ਦੇਖਿਆ ਤੇ ਫਿਰ ਉਹੀ ਦਿਸੇਗੀ ਨਾ ਜਿਹੜੀ ਪ੍ਰਗਟ ਹੋਈ। ਦੇਖਿਆ ਦਾ ਮਤਲਬ ਅੱਖਾਂ ਨਾਲ ਕਹਿ, ਦੇਖਿਆ ਦਾ ਅਰਥ ਚਿਤਵਨ ਨਾਲ ਨਹੀਂ, ਉੱਚਾ ਚੜ ਕੇ ਦੇਖਿਆ ਤਾਂ ਘਰ ਘਰ ਹੈ ਅੱਗ। ਇੱਕ ਅੱਗ ਹੋਵੇ ਜਿਹੜੀ ਪ੍ਰਗਟ ਹੋ ਜਾਏ ਦਿਸ ਪੈਂਦੀ ਏ, ਤੇ ਦੂਜੀ ਅੱਗ ਪੁਰਾਤਨ ਸਮੇਂ ਕੀ ਕਰਦੇ ਸਨ, ਬਾਲਣੀ ਹੁੰਦੀ ਸੀ ਜਦੋਂ ਤੀਲਾ ਨਹੀਂ ਸਨ, ਤੇ ਮਾਈਆਂ ਬੀਬੀਆਂ ਨੇ ਕਹਿਣਾ, ਕੁੜੀਓ ਇੱਕ ਕੰਮ ਕਰੋ, ਅੱਗ ਦੀਆਂ ਅੰਗਿਆਰੀਆਂ ਨੂੰ ਸਵਾਹ ਚ ਦੱਬ ਦਿਓ, ਸਵੇਰੇ ਉੱਠ ਕੇ ਦੇਖਣਾ ਉੱਤੋਂ ਸਵਾਹ ਬਿਲਕੁਲ ਠੰਡੀ। ਤੇ ਜੇ ਕੋਈ ਬੰਦਾ ਇਹ ਕਹੇ ਵੀ ਠੰਡੀ ਸਵਾਹ ਦੇ ਵਿੱਚ ਠੰਡੀ ਰਾਖ ਦੇ ਵਿੱਚ ਹੱਥ ਮਾਰਨਾ, ਕਿਉਂਕਿ ਇਹਦੇ ਤੇ ਅੱਗ ਹੋਣੀ ਨਹੀਂ, ਉਹ ਨਹੀਂ ਭਲਿਆ, ਬਾਹਰੋਂ ਸਵਾਹ ਹੀ ਠੰਡੀ ਏ, ਚੇਤੇ ਰੱਖੀ ਚਿਨਗੇ ਦੇ ਵਿੱਚ ਵੀ ਏ ਹੱਥ ਮਾਰਨ ਦੀ ਦੇਰੇ ਹਵਾ ਚੱਲਣੀ ਏ, ਤੇ ਇਹਦੀਆਂ ਚਿੰਗਾਰੀਆਂ ਦੇ ਭਾਂਬੜ ਬਣ ਜਾਣੇ ਨੇ। ਸੱਚ ਜਾਣਿਓ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜਨ ਵਾਲਿਓ, ਹਕੀਕਤ ਏ ਜੇ ਕਈਆਂ ਦੀ ਪ੍ਰਗਟ ਹੋ ਗਈ ਵਾਸ਼ਨਾ, ਕਈ ਸਵਾਹ ਦੀ ਤਰ੍ਹਾਂ ਦਬਾਈ ਬੈਠੇ ਨੇ, ਜਿੱਦਣ ਕਿਤੇ ਭੈੜੀਆਂ ਦੀ ਸੰਗਤ ਮਿਲੇ ਉਦਨ ਉਹ ਚਿੰਗਾਰੀਆਂ ਅੱਗ ਬੰਦੀਆਂ ਨੇ। ਬਾਬੇ ਨੇ ਦੋ ਅੱਗਾਂ ਕਹੀਆਂ ਬਾਬਾ ਫਰੀਦ ਜੀ ਨੇ, ਪਹਿਲੀ ਗੱਲ ਕਹੀ ਉੱਚਾ ਚੜ ਕੇ ਦੇਖਿਆ ਤਾਂ ਘਰ ਘਰ ਇਹ ਅੱਗ, ਦੂਜਾ ਬਚਨ ਉਹਨਾਂ ਕਿਹਾ, ਕਹਿਣ ਲੱਗੇ ਕਿੱਜ ਨਾ ਬੁੱਝੈ ਕਿੱਜ ਨਾ ਸੁੱਝੈ, ਨਾ ਬੁੱਝੇ ਨਾ ਸੁੱਝੇ। ਉਹ ਜਿਹੜੀ ਅੱਗ ਸੀ ਉਹ ਉੱਚੇ ਚੜ ਕੇ ਦੇਖਿਆ, ਉਹ ਬੁੱਝਦੀ ਵੀ ਪਈ ਸੀ ਸੁੱਝਦੀ ਵੀ ਪਈ ਸੀ, ਪਤਾ ਲੱਗ ਗਿਆ। ਕਹਿਣ ਲੱਗੇ ਇਹ ਤਾਂ ਅੱਗ ਦਾ ਪਤਾ ਹੀ ਨਹੀਂ ਲੱਗਦਾ ਪਿਆ, ਕਿੱਜ ਨਾ ਬੁੱਝੈ ਕਿੱਜ ਨਾ ਸੁੱਝੈ, ਦੁਨੀਆਂ ਗੁੱਝੀ ਭਾਹੇ, ਸਾਈ ਮੇਰਾ ਚੰਗਾ ਕੀਤਾ ਨਹੀਂ ਤਾਂ ਹਮ ਪੀ ਦੱਜਾਂ, ਆਹ ਮੇਰੇ ਰੱਬਾ ਮੈਂ ਤੇਰਾ ਸ਼ੁਕਰ ਕਰਨਾ, ਘੱਟੋ ਘੱਟ ਤੂੰ ਇਸ ਅੰਦਰ ਦੀ ਅੱਗ ਤੋਂ ਮੈਨੂੰ ਬਚਾ ਦਿੱਤਾ ਹੈ। ਵਾਸ਼ਨਾ ਕੀ ਹੈ? ਅਸੀਂ ਦੇਖਦੇ ਹਾਂ ਜਦੋਂ ਬਾਣੀ ਪੜਨ ਲੱਗਦੇ ਹਾਂ ਉਦੋਂ ਕਿਉਂ ਭੈੜੇ ਪੁਰਨੇ ਉੱਠਦੇ ਨੇ। ਆਪ ਜੀ ਦੇਖੋ ਗੁਰਮੁਖੋ, ਫਿਰ ਮੇਰੀ ਬੇਨਤੀ ਸਮਝਿਓ, ਮੈਂ ਥੋੜਾ ਜਿਹਾ ਵੈਸੇ ਵਿਸ਼ੇ ਤੋਂ ਨਿਕਲਿਆ, ਵੱਖਰਾ ਵਿਸ਼ਾ, ਨਾਮ ਕੀ ਹੈ, ਅੰਦਰ ਦਾ ਟਿਕਣਾ ਕੀ ਹੈ, ਵਾਸ਼ਨਾਵਾਂ ਤੇ ਕਿਵੇਂ ਕਾਬੂ ਹੋਵੇ, ਕਿਵੇਂ ਸਾਧਨਾ ਸਾਧੀ ਜਾਏ, ਇਹ ਵੱਖਰੇ ਵੱਖਰੇ ਚੈਪਟਰ ਨੇ। ਦੋ ਤਰ੍ਹਾਂ ਦੀ ਗੱਲ ਹੈ, ਇੱਕ ਹੈ ਧਰਮ ਦਾ ਵਖਿਆਣ ਕਰਨਾ, ਵਖਿਆਨਣਾ ਵਖਾਨਣਾ, ਦੂਜਾ ਹੈ ਧਰਮ ਨੂੰ ਜਾਣਨਾ। ਧਰਮ ਦਾ ਸੰਬੰਧ ਵਖਿਆਨ ਨਾਲ ਜ਼ਿਆਦਾ ਨਹੀਂ, ਧਰਮ ਦਾ ਸੰਬੰਧ ਅੰਦਰ ਦੇ ਮਾਨਣ ਨਾਲ ਹੈ। ਪਿਆਰਿਓ ਅੱਜ ਵਖਿਆਣ ਬਹੁਤ ਹੈ, ਵਖਾਨਿਆ ਜਾਂਦਾ ਹੈ, ਪਰ ਮਾਨਣ ਵਾਲਾ ਤਾਂ ਕੋਈ ਟਾਵਾਂ ਟਾਵਾਂ ਦਿਸਦਾ ਹੈ। ਇੱਕ ਬੜੇ ਪਿਆਰੇ ਮਹਾਂਪੁਰਸ਼ ਹੋਏ ਨੇ ਉਦਾਸੀ ਸਾਧੂ, ਉਹਨਾਂ ਦੇ ਬਚਨ ਵੀ ਪੜੇ, ਮੈਂ ਦੋ ਸਿਰਫ ਉਦਾਹਰਨਾਂ ਤੁਹਾਨੂੰ ਦੇ ਦੇਣਾ ਕੀ ਹੈ ਵਾਸ਼ਨਾ, ਕਿਵੇਂ ਸਾਡਾ ਅੰਦਰ ਭਟਕਦਾ। ਜੋ ਕੁਝ ਅਸੀਂ ਦੇਖਨੇ ਪਏ ਆ, ਮਤ ਸਮਝਿਓ ਦੇਖਿਆ ਹੋਇਆ ਮਰ ਜਾਂਦਾ, ਕਦੀ ਨਹੀਂ ਮਰਦਾ, ਦੇਖਿਆ ਹੋਏ ਨੂੰ ਮਨ ਅੰਦਰ ਖਿੱਚ ਲੈਂਦਾ। ਜੋ ਕੁਝ ਅਸੀਂ ਸੁਣਨੇ ਆ ਉਹ ਮਨ ਵਿੱਚ ਜਾਂਦਾ। ਜਦੋਂ ਅਸੀਂ ਬਾਣੀ ਪੜਨ ਲੱਗਨੇ ਆ, ਇੱਕ ਹੱਥ ਵਿੱਚ ਗੁਟਕਾ ਹੁੰਦਾ ਤੇ ਅੰਦਰੋਂ ਇੰਨੇ ਇੰਨੇ ਗੰਦੇ ਖਿਆਲ ਨਿਕਲਦੇ ਨੇ, ਖਿਮਾ ਕਰਿਓ ਬੰਦਾ ਖੁਦ ਆਪਣੇ ਹੱਥਾਂ ਨਾਲ ਕਾਗਜ਼ ਤੇ ਲਿਖੇ ਤੇ ਕੰਬ ਜਾਏਗਾ ਕਿ ਪੜ੍ਹਨਾ ਮੈਂ ਗੁਰੂ ਕੀ ਬਾਣੀ ਆ ਤੇ ਏਡਾ ਮਨ ਪਾਪੀ।
ਫਿਰ ਅਸੀਂ ਇੱਕੋ ਦਮ ਕਹਿੰਦੇ ਹਾਂ ਨਹੀਂ ਨਹੀਂ ਬਾਣੀ ਨਹੀਂ ਪੜ੍ਹਨੀ। ਕਈ ਵਾਰੀ ਇਹ ਵੀ ਕਹਿੰਦੇ ਹਾਂ ਬਾਣੀ ਪੜ੍ਹਦੇ ਹਾਂ, ਮਨ ਜਿਹੜਾ ਟਿਕਦਾ ਨਹੀਂ ਅੰਦਰੋਂ, ਪਤਾ ਨਹੀਂ ਬਾਣੀ ਪੜ੍ਹਦੀ ਖਿਆਲ ਗੰਦੇ ਨਿਕਲਦੇ ਨੇ। ਤੇ ਮੈਂ ਬੇਨਤੀ ਕਰਨਾ ਤੂੰ ਰੱਬ ਦਾ ਸ਼ੁਕਰ ਕਰ, ਘੱਟੋ ਘੱਟ ਬਾਣੀ ਪੜ੍ਹਦੇ ਆ ਖਿਆਲ ਤਾਂ ਉਪਜਣ ਲੱਗ ਪਏ। ਆਪ ਜੀ ਕਹੋਗੇ ਜੀ ਪੜ੍ਹੀਏ ਬਾਣੀ ਨਿਰਮਲ ਤੇ ਆਉਣ ਖਿਆਲ ਮੈਲੇ, ਇਹ ਕਦੀ ਕਿਰਪਾ। ਕੱਪੜਾ ਮੈਲਾ ਪਾ ਕੇ ਤੁਰੋ, ਕਈ ਵਾਰੀ ਮੈਲ ਕੱਪੜੇ ਦਾ ਰੂਪ ਧਾਰਨ ਕਰ ਜਾਂਦੀ ਏ, ਪਰ ਜਦੋਂ ਸਾਬਣ ਦੀ ਘਾਸੀ ਮਾਰ ਕੇ ਨਿਰਮਲ ਪਾਣੀ ਪਾਓਗੇ ਅੰਦਰੋਂ ਮੈਲ ਨਿਕਲੇਗੀ। ਤੇ ਮੈਲ ਨਿਕਲਦੀ ਕੋਈ ਦੇਖ ਕੇ ਇਹ ਨਾ ਕਹਿ ਦਿਓ ਕਿ ਪਾਣੀ ਨਿਰਮਲ ਪਾਇਆ ਤੇ ਅੰਦਰੋਂ ਮੈਲ ਕਿਉਂ। ਡਰ ਨਾ, ਇਹਨੇ ਨਿਕਲਣਾ ਜ਼ਰੂਰ ਹੈ, ਪਰ ਪਾਣੀ ਪਾ ਕੇ ਸਾਬਣ ਦੀ ਘਾਸੀ ਲਾਈ ਜਾ, ਇੱਕ ਦਿਨ ਮੈਲ ਚਲੀ ਜਾਏਗੀ, ਕੇਵਲ ਨਿਰਮਲਤਾ ਹੀ ਰਹਿ ਜਾਏਗੀ। ਅਸਲ ਵਿੱਚ ਬਾਣੀ ਉਹ ਸਾਬਣ ਹੈ ਜਿਹੜੀ ਸਾਡੇ ਅੰਦਰ ਦੀਆਂ ਤਹਾਂ ਵਿੱਚੋਂ ਫੁਰਨੇ ਕੱਢਦੀ ਏ। ਖਿਮਾ ਕਰਿਓ, ਇੱਕ ਜਨਮ ਦੇ ਫੁਰਨੇ ਨਹੀਂ, ਜਦੋਂ ਕੋਈ ਅੰਦਰੋਂ ਤੁਰਨ ਲੱਗਦਾ ਹੈ ਪਹਿਲਾਂ ਇਸ ਜਨਮ ਦੀ ਮੈਲ ਸਾਹਮਣੇ ਆਉਂਦੀ ਏ, ਤੇ ਜਿਉਂ ਜਿਉਂ ਅੰਦਰ ਡੁੱਬੀਦਾ ਫਿਰ ਪਿਛਲੇ ਜਨਮਾਂ ਦੀ ਵੀ ਸਾਹਮਣੇ ਆਉਂਦੀ ਹੈ। ਇਹ ਗੱਲ ਵੱਖਰੀ, ਰੱਬ ਦਾ ਸ਼ੁਕਰ ਉਹਨੇ ਪਿਛਲੇ ਜਨਮਾਂ ਦੀ ਸਾਨੂੰ ਜਾਣਕਾਰੀ ਨਹੀਂ ਦਿੱਤੀ, ਜੇ ਦਿੱਤੀ ਹੋਵੇ ਬੰਦਾ ਸ਼ਦਾਈ ਹੋ ਜਾਏ। ਖੈਰ ਮੈਂ ਜਿਹੜੀ ਬੇਨਤੀ ਕਰਨ ਲੱਗਾ, ਭਾਈ ਸਾਹਿਬ ਦੇ ਮੈਂ ਬਚਨ ਪੜ੍ਹੇ, ਇੱਕ ਉਦਾਸੀ ਮਹਾਂਪੁਰਸ਼ਾਂ ਦੋ ਗੱਲਾਂ ਕਰਨੀਆਂ ਨੇ ਫਿਰ ਵਿਸ਼ੇ ਨੂੰ ਸੰਕੋਚਾਂਗਾ। ਉਹ ਕਿਤੇ ਉਦਾਸੀ ਮਹਾਂਪੁਰਸ਼ ਕਹਿਣ ਲੱਗੇ ਵੀ ਸੁਖਮਨੀ ਸਾਹਿਬ ਦੇ ਅਰਥ ਕਰੀਏ। ਸੁਖਮਨੀ ਸਾਹਿਬ ਆਪਾਂ ਪੜ੍ਹਨੇ ਤੇ ਪੜ੍ਹਿਆ ਕਰੋ ਗੁਰਮੁਖੋ, ਜਿਸ ਬੰਦੇ ਦਾ ਅੰਦਰ ਨਹੀਂ ਟਿਕਦਾ ਬਾਣੀ ਜ਼ਰੂਰ ਪੜ੍ਹੋ। ਤੇ ਅਸੀਂ ਕਈ ਵਾਰੀ ਕਹਿੰਦੇ ਹਾਂ ਟਾਈਮ ਨਹੀਂ ਸੁਖਮਨੀ ਸਾਹਿਬ ਦੀਆਂ 24 ਅਸ਼ਟਪਦੀਆਂ, ਪਿਆਰਿਓ ਜੇ 24 ਨਹੀਂ ਹੁੰਦੀਆਂ ਦੋ ਹੀ ਰੋਜ਼ ਦੀਆਂ ਕਰ ਲਓ, ਤਿੰਨ ਹੀ ਕਰ ਲਓ। ਇਹਦਾ ਮਤਲਬ ਇਹ ਨਹੀਂ ਕਿ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਨਾ, ਉਹ ਤਾਂ ਕਰਨਾ ਹੀ ਕਰਨਾ, ਘੱਟੋ ਘੱਟੋ ਕਰਨਾ ਹੈ। ਦੇ ਪੰਜ ਅਸ਼ਟਪਦੀਆਂ 7 ਅਸ਼ਟਪਦੀਆਂ ਰੋਜ਼ ਹੋ ਜਾਣ। ਮੈਂ ਕਹਿੰਦਾ ਜਿਸ ਬੰਦੇ ਕੋਲ ਟਾਈਮ ਨਹੀਂ ਇੱਕ ਹੀ ਕਰੋ, ਨਾ ਕਰਨ ਵਾਲੋ ਤਾਂ 24 ਦਿਨ ਗੁਰੂ ਅਰਜਨ ਸਾਹਿਬ ਦੀ ਕਿਤੇ ਨਾ ਕਿਤੇ ਯਾਦ ਤਾਂ ਆਵੇਗੀ ਨਾ, ਚੱਲਣਾ ਹੀ ਹੈ ਨਾ। ਅੱਜ ਤੀਕਰਾ ਦੁਨੀਆਂ ਵਿੱਚ ਕਦੀ ਕੋਈ ਬੰਦਾ ਦੋ ਪੈਰਾਂ ਨਾਲ ਨਹੀਂ ਚੱਲਿਆ, ਜਦੋਂ ਵੀ ਲੋਕ ਚੱਲੇ ਨੇ ਸਿਰਫ ਇੱਕ ਪੈਰ ਨਾਲ ਚੱਲੇ ਨੇ। ਆਪ ਜੀ ਤੁਰ ਕੇ ਆਏ ਹੋ, ਕੋਈ ਗੱਡੀ ਵਿੱਚੋਂ ਨਿਕਲ ਕੇ ਦੋ ਪੈਰਾਂ ਨਾਲ ਚੱਲੇ? ਤੁਸੀਂ ਕਹੋਗੇ ਦੋ ਨਾਲ ਚੱਲੇ, ਨਹੀਂ ਇੱਕ ਨਾਲ ਹੀ ਚੱਲੇ ਆ। ਇੱਕ ਪੈਰ ਸਾਡਾ ਧਰਤੀ ਤੇ ਹੁੰਦਾ, ਇੱਕ ਪੈਰ ਚੁੱਕਿਆ ਹੁੰਦਾ। ਕਦੀ ਦੋ ਪੈਰ ਇਕੱਠੇ ਰੱਖ ਕੇ ਕੋਈ ਛੜੱਪਾ ਮਾਰੇ ਡਿੱਗੇਗਾ, ਉਹ ਚੱਲ ਨਹੀਂ ਸਕੇਗਾ। ਫਿਰ ਮੇਰੀ ਇਸ ਬਰੀਕੀ ਨੂੰ ਸਮਝਿਓ, ਕਦੀ ਦੋ ਪੈਰਾਂ ਨਾਲ ਨਹੀਂ ਕੋਈ ਚੱਲਿਆ, ਇੱਕ ਪੈਰ ਧਰਤੀ ਤੇ ਹੁੰਦਾ ਚੁੱਕਨੇ ਆ। ਜੇ ਇੱਕ ਇੱਕ ਪੈਰ ਤੈਨੂੰ 100 ਮੀਲ ਚਲਾ ਸਕਦਾ ਹੈ, ਤੂੰ ਪਿਆਰਿਆ ਇੱਕ ਇੱਕ ਦਿਨ ਕਿਤੇ ਗੁਰੂ ਗੁਰੂ ਜਪੀ ਤੇ ਅੱਜ ਤੋਂ ਬਾਅਦ ਨੇਮ ਕਰ ਲੋ, ਤੇ ਮੇਰਾ ਖਿਆਲ ਹੈ ਸਾਲ ਬਾਅਦ ਜੇ ਕਿਤੇ ਮਿਲਾਂਗਾ ਨਾ। ਆਪ ਜੀ ਕਹੋਗੇ ਸਹੀ ਅਰਥਾਂ ਵਿੱਚ ਇੱਕ ਕਦਮ ਚੱਲਿਆ ਵੀ ਅੰਦਰ ਦਾ ਸੁੱਖ ਬਣ ਗਿਆ ਹੈ, ਇੱਕ ਕਦਮ ਹੀ ਕੋਈ ਚੱਲੇ। ਉਹਨਾਂ ਮਹਾਂਪੁਰਸ਼ਾਂ ਨੇ ਕਿਹਾ ਜੀ ਸੁਖਮਨੀ ਸਾਹਿਬ ਦੇ ਅਰਥ ਸ਼ੁਰੂ ਕੀਤੇ, ਸ਼ਲੋਕ ਪੜ੍ਹਿਆ, ਤੇ ਜਦੋਂ ਸ਼ਲੋਕ ਪੜ੍ਹ ਕੇ ਪਹਿਲੀ ਤੁਕ ਸ਼ੁਰੂ ਕੀਤੀ ਨਾ, ਤੇ ਸੁਖਮਨੀ ਦੇ ਅਰਥ ਵੀ ਇਹ ਨੇ। ਹੁਣ ਭਾਵੇਂ ਕਈ ਅਰਥ ਇਹ ਵੀ ਕਰਦੇ ਨੇ ਸੁਖਮਨੀ ਦੇ, ਸੁੱਖ ਦਾ ਧਨ, ਸੁੱਖ ਦੀ ਮਣੀ, ਨਹੀਂ ਰਹਾਓ ਦੀ ਤੁਕ ਅਰਥ ਨੇ ਸੁਖਮਨੀ, ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸੁਖ ਮਨ ਈ, ਮਨ ਨੂੰ ਸੁਖ ਦੇਣ ਵਾਲੀ। ਜਦੋਂ ਉਹਨਾਂ ਸ਼ੁਰੂ ਕੀਤਾ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕੱਲ ਕਲੇਸ਼ ਤਨ ਮਾਹੇ ਮਿਟਾਵੂ, ਉਹ ਜਿਹੜਾ ਬਿਰਧ ਸਾਧੂ ਸੀ ਨਾ ਉੱਠ ਕੇ ਤੁਰ ਪਿਆ। ਨਾਲ ਦੇ ਚੇਲਿਆਂ ਨੇ ਕਿਹਾ ਬਾਬਾ ਜੀ ਅਜੇ ਤਾਂ ਪਹਿਲੀ ਤੋਕ, ਕਹਿਣ ਲੱਗੇ ਬਸ ਆਹ ਹੀ ਪੱਲੇ ਪੈ ਗਈ ਤੇ ਖੱਟ ਗਏ। ਕਹਿਣ ਲੱਗੇ ਬੰਦਾ ਕਲੇਸ਼ ਦਾ ਮਾਰਿਆ, ਦੁੱਖ ਦਾ ਫੰਡਿਆ, ਸੁੱਖ ਦੀ ਭਾਲ ਚ ਤੁਰਿਆ, ਤੇ ਗੁਰੂ ਅਰਜੁਨ ਦੇਵ ਨੇ ਪਹਿਲੀ ਤੁਕ ਦੇ ਵਿੱਚ ਹੀ ਦਵਾਈ ਦੱਸ ਦਿੱਤੀ। ਕਹਿਣ ਲੱਗੇ ਮੈਂ ਤੇ ਲੱਗਾ ਜੇ ਖਾਣ, ਤੁਸੀਂ ਅਰਥ ਕਰਦੇ ਰਹੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕੱਲ ਕਲੇਸ਼ ਤਨ ਮਾਹੇ ਮਿਟਾਵੋ, ਸਿਮਰਨ ਕਰਾਂਗੇ ਤੇ ਸੁੱਖ ਮਿਲੇਗਾ। ਕਹਿਣ ਲੱਗੇ ਜੇ ਕਰਨਾ ਹੀ ਕੋਈ ਨੀ, ਕਹਿੰਦਾ ਤੁਸੀਂ ਹੋਰ ਜਾਣਕਾਰੀ ਲਵੋ, ਮੈਂ ਇਹਨੂੰ ਕਮਾਉਣ ਦਾ ਯਤਨ ਕਰਨਾ। ਮੇਰੇ ਕਹਿਣ ਤੋਂ ਮੁਰਾਦ ਅੰਦਰ ਵਾਸ਼ਨਾਵਾਂ ਉੱਠਦੀਆਂ ਨੇ, ਆ ਗਲੇ ਦੇ ਉੱਤੋਂ ਹੀ 7 ਕਾਬੂ ਆ ਜਾਣ। ਗੁਰੂ ਸਾਹਿਬ ਦੇ ਬਚਨਾਂ ਵੱਲ ਮੈਂ ਆਵਾਂ। ਕਹਿਣ ਲੱਗੇ ਦੇਹੀ ਗਾਵਾ ਜੀਓ ਧਰ ਮੈਂ ਤੋ, ਬਸੈ ਪੰਚ ਕਿਰਸਾਨਾ ਨੈਨੂ ਨਕਟੂ ਸਰਵਣੂ ਰਸਪਤ, ਇੰਦਰੀ ਕਹਿਆ ਨਾ ਮਾਨਾ ਬਾਬਾ ਅਬ ਨਾ ਬਸੂ ਇਹ ਗਾਉਂ। ਮੈਂ ਇਸ ਸਰੀਰ ਵਿੱਚ ਨਹੀਂ ਹੁਣ ਆਉਣਾ, ਇਹ ਕਬੀਰ ਸਾਹਿਬ ਕਹਿ ਰਹੇ ਨੇ। ਹੁਣ ਜਿਹੜਾ ਬੰਦਾ ਟਿੰਡ ਦਾਰੂ ਦੀ ਪੀ ਕੇ ਮਰ ਜਾਓ, ਉਹਦੇ ਪਿੱਛੋਂ ਕਹੋ ਜੀ ਇਹ ਅਬ ਨਾ ਬਸੂਏ ਗਾਉਂ, ਉਹ ਕਹਿ ਸਕਦਾ ਬਾਬਾ ਅਬ ਨਾ ਬਸੂਏ ਗਾਉਂ? ਕਿਉਂ ਜੀ? ਕਹਿਣ ਲੱਗੇ ਘਰੀ ਘਰੀ ਕਾ ਲੇਖਾ ਮੰਗੈ ਕਾਇਥ ਚੇਤੂ ਨਾਉ, ਕਾਇਥ ਦਰ ਤੇ ਜਿਹਨੂੰ ਕਿਹਾ ਜਾਂਦਾ ਹੈ, ਚੇਤੂ ਦਰ ਤੇ ਚਿੱਤਰਗੁਪਤ, ਜਿਹਨੂੰ ਚਿੱਤਰਗੁਪਤ ਕਹਿੰਦੇ ਨੇ, ਘੜੀ ਘੜੀ ਦੇ ਲੇਖੇ ਮੰਗਦਾ, ਮੈਂ ਨੀ ਉਹਦੀ ਪਰਵਾਹ ਕਰਦਾ।
ਇਹ ਕੌਣ ਕਹੇਗਾ ਜਿਹਨੇ ਜਪਿਆ? ਕਰੀ ਕਰੀ ਕਾ ਲੇਖਾ ਮੰਗੈ ਕਾਇਤ ਚੇਤੂ ਨਾਉ। ਕਹਿਣ ਲੱਗੇ ਕਿਉਂ ਨੀ ਇਹ ਸਰੀਰ ਵਿੱਚ ਆਉਣਾ? ਅੱਗੋ ਕਹਿਣ ਲੱਗੇ ਧਰਮ ਰਾਏ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ ਪੰਚ ਕਿਰਸਾਨ ਵਾ ਭਾਗ ਗਏ। ਕਿਹੜੇ ਕਿਰਸਾਨ? ਨੈਨੂ ਨਕਟੂ ਸਰਵਣੂ ਰਸਪਤ। ਪੰਚ ਕਿਰਸਾਨ ਵਾ ਭਾਗ ਗਏ, ਲੈ ਬਾਂਧਿਓ ਜੀਓ ਦਰਬਾਰੀ ਅਗਲੀ ਤੋਕੇ ਕਹਿਤ ਕਬੀਰ ਸੁਣੋ ਰੇ ਸੰਤੋ ਖੇਤੀ ਕਰੋ ਨਬੇਰਾ, ਖੇਤੀ ਕਰੋ ਨਬੇਰਾ ਦਰ ਤੇ ਐਸ ਜਨਮ ਵਿੱਚ ਮੁਕਾ ਦਿਓ ਲੇਖੇ। ਤੇ ਮੈਂ ਪਿਛਲੇ ਦਿਨੀ ਬੇਨਤੀ ਕਰਕੇ ਆਇਆ, ਜਦੋਂ ਕੋਈ ਪ੍ਰਾਣੀ ਚੜਾਈ ਕਰਦਾ ਹੈ ਨਾ ਉਦੋਂ ਸਾਡੇ ਅੰਦਰ ਆਤਮਾ ਦਾ ਜਨਮ ਹੁੰਦਾ ਹੈ। ਦੇਖੋ ਸਾਡੀ ਸਾਈਕੀ ਕੀ ਹੈ, ਕਦੀ ਮਨੋ ਵਿਸ਼ਲੇਸ਼ਣ ਕਰਕੇ ਦੇਖੋ। ਕੋਈ ਮਰ ਜਾਂਦਾ ਚੜਾਈ ਕਰ ਜਾਂਦਾ ਨਾ, ਉਸ ਤੋਂ ਪਹਿਲੀ ਗੱਲ ਕੋਈ ਚਲੋ ਬਾਣੀ ਪੜਨ ਨਾਲ ਆ ਗਿਆ ਤੇ ਭਾਈ ਜੀ ਬਾਬਾ ਜੀ ਅਰਦਾਸ ਕਰੋ ਇਹਦੀ ਆਤਮਾ ਨੂੰ ਸ਼ਾਂਤੀ ਮਿਲੇ। ਇਹੀ ਕਹਿੰਦੇ ਹਨ ਵੀ ਇਹ ਕਿਰਪਾ ਕਰੋ ਇਹਦੀ ਆਤਮਾ ਨੂੰ ਸ਼ਾਂਤੀ ਮਿਲੇ। ਮੈਂ ਸੋਚਣਾ ਮੈਂ ਕਿਹੜੀ ਮਨ ਚ ਕਹਿੰਦੇ ਸਾਨੂੰ ਵੀ ਨੇ, ਮੈਂ ਚਾਹੁੰਦਾ ਵੀ 70 ਸਾਲ ਬੰਦਾ ਜਿਉਂਦਾ ਰਿਹਾ। ਉਦਨ ਕਿਸੇ ਨੇ ਆਤਮਾ ਨੂੰ ਪੁੱਛਿਆ ਨਹੀਂ, ਆ 2 ਦਿਨ ਨਿਕਲੇ ਨੇ ਸਾਹ ਪੂਰੇ ਹੋ ਗਏ, ਸਾਰੇ ਸ਼ਾਂਤੀ ਸ਼ਾਂਤੀ ਕੁੱਕਰ ਲੱਗ ਪਏ। ਜੇ ਸ਼ਾਂਤੀ ਚਾਹੀਦੀ ਹੈ ਜਿੱਦਨ ਜਨਮਿਆ ਉਦਨ ਤੋਂ ਸ਼ੁਰੂ ਕਰੋ ਇਹਦੀ ਆਤਮਾ ਨੂੰ ਸ਼ਾਂਤੀ ਮਿਲੇ। ਜਿਹਨੇ ਜਿਉਂਦੇ ਨੀ ਸ਼ਾਂਤ ਸੁੱਖ ਮਾਣਿਆ ਮਰਨ ਤੋਂ ਬਾਅਦ ਕਿਹੜੀ ਸ਼ਾਂਤੀ ਦੀ ਗੱਲ ਪੈ ਕਰਨੀ? ਗੁਰੂ ਜੀ ਨੇ ਬਾਣੀ ਵਿੱਚ ਕਿਹਾ ਜਿਉਂਦੇ ਜੀ ਸੁੱਖ ਪਾਲਣਾ ਚਾਹੁੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ ਬਹੁ ਪ੍ਰਕਾਰ ਖੋਜੈ ਸਭ ਤਾਂ ਕੋ ਬਿਖਮ ਨਾ ਜਾਈ ਲੈਣ। ਜਿਉਂਦੇ ਜੀ ਸ਼ਾਂਤੀ ਚਾਹੁੰਦੇ ਜਪ ਮਨ ਸਤ ਨਾਮ ਸਦਾ ਸਤ ਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜੇ ਜਿਉਂਦੇ ਜੀ ਸ਼ਾਂਤੀ ਚਾਹੁੰਦੇ ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇ। ਜੇ ਜਿਉਂਦੇ ਜੀ ਸੁਖ ਚਾਹੁੰਦੇ ਸੁਖ ਨਾਹੀ ਬਹੁਤੈ ਧਨ ਖਾਟੈ ਸੁਖ ਨਾਹੀ ਪੇਖੈ ਨ੍ਰਿਤ ਨਾਟੈ ਸੁਖ ਨਾਹੀ ਬਹੁ ਦੇਸ਼ ਕਮਾਏ ਜਿਉਂਦੇ ਜੀ ਸਰਬ ਸੁਖਾਂ ਹਰ ਹਰ ਗੁਣ ਗਾਏ। ਇਹ ਐਵੇਂ ਕੋਈ ਝੂਠ ਬੋਲਦਾ ਵੀ ਮੈਨੂੰ ਤੁਸੀਂ ਆਹ ਦਿਓ ਸ਼ਾਂਤੀ ਮਿਲ ਜਾਏਗੀ? ਨਹੀਂ ਗੁਰਮੁਖੋ, ਜਿਉਂਦੇ ਜੀ ਬੱਚੇ ਦੇ ਜਨਮ ਤੋਂ ਸ਼ੁਰੂ ਕਰੋ ਇਹਦੀ ਆਤਮਾ ਨੂੰ ਸ਼ਾਂਤੀ ਕਿਵੇਂ ਮਿਲੇ? ਸ਼ਾਂਤੀ ਦਾ ਸੰਬੰਧ ਭਟਕਦੀ ਕੋਈ ਰੂਹ ਨਾਲ ਨਹੀਂ, ਸ਼ਾਂਤੀ ਦਾ ਸੰਬੰਧ ਹੈ ਚੱਲ ਪਈ ਹੈ। ਹਜ਼ੂਰ ਕਿਰਪਾਲੂ ਜੀ ਦੇ ਬਚਨਾਂ ਵੱਲ ਮੈਂ ਆਵਾਂ, ਜਿਹੜੀ ਮੈਂ ਬੇਨਤੀ ਕਰ ਰਿਹਾ ਸਾਂ। ਸੱਚੇ ਪਾਤਸ਼ਾਹ ਨੇ ਬਚਨ ਕਿਹਾ, ਕਹਿਣ ਲੱਗੇ ਇੱਕ ਨੂੰ ਕਿਹਾ ਕਾਹੇ ਪੂਤ ਝਗੜਤ ਹੋ ਸੰਗ ਬਾਪ ਉਹ ਸਨ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਤੇ ਗੁਰੂ ਅਰਜੁਨ ਸਾਹਿਬ ਕਹਿੰਦੇ ਨੇ ਮੈਨੂੰ ਤਾਂ ਮੇਰੀ ਮਾਂ ਨੇ ਕੋਲ ਬਿਠਾ ਕੇ ਕੋ ਗੱਲ ਕਹੀ, ਬੇਟਾ ਜਿਸ ਸਿਮਰਤ ਸਭ ਕਿਲ ਵਿਖ ਨਾਸੈ ਜਿਹਦਾ ਸਿਮਰਨ ਕੀਤਿਆ ਕਿਲ ਵਿਖ ਅੰਦਰ ਦੇ ਪਾਪਾਂ ਦਾ ਨਾਸ਼ ਹੋ ਜਾਂਦਾ। ਪਿਤਰੀ ਹੋਏ ਉਧਾਰੋ ਜਿਹਦੇ ਨਾਲ ਤੇਰੇ ਗਾ ਚੁੱਕਿਆਂ ਦਾ ਵੀ ਭਲਾ ਹੋਵੇਗਾ। ਜਿਸ ਸਿਮਰਤ ਸਭ ਕਿਲ ਵਿਖ ਨਾਸੈ ਪਿਤਰੀ ਹੋਏ ਉਧਾਰੋ ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨਾ ਪਾਰੋ। ਪੂਤਾ ਪੁੱਤਰ ਮੇਰਿਆ ਮਾਤਾ ਕੀ ਆਸੀਸ ਅਸੀਸ ਏਵੇ ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਅੱਖ ਚਮਕਣ ਜਿਤਨਾ ਸਮਾਂ ਰੱਬ ਨਾ ਭੁੱਲੇ ਸਦਾ ਭਜੋ ਜਗਦੀਸ਼। ਅੱਗੇ ਪਤਾ ਦਾਤਾ ਕਿਹੜੀਆਂ? ਸਤਿਗੁਰੂ ਤੁਮਕੋ ਹੋਏ ਦਯਾਲਾ ਤੇਰੀ ਸੁਸਾਇਟੀ ਕੀ ਹੋਵੇ? ਸੰਤ ਸੰਗ ਤੇਰੀ ਪ੍ਰੀਤ ਕਾਪੜ ਪਤ ਪਰਮੇਸ਼ਰ ਰਾਖੀ ਭੋਜਨ ਕੀਰਤਨ ਨੀਤ। ਬੇਟਾ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਹਰ ਸਿਮਰਤ ਅਨੰਦ ਅਨੰਤਾ ਰੰਗ ਤਮਾਸ਼ਾ ਪੂਰਨ ਆਸਾ ਕਬੈ ਨਾ ਵਿਆਪੈ ਚਿੰਤਾ। ਤੇਰਾ ਮਨ ਪਤਾ ਕੀ ਹੋਵੇ? ਭਵਰ ਤੁਮਾਰਾ ਇਹ ਮਨ ਹੋਵੋ ਹਰ ਚਰਨਾ ਹੋ ਕੌਲਾ ਪਰਮਾਤਮਾ ਦੇ ਨਾਮ ਕਮਲ ਦਾ ਫੁੱਲ ਬਣ ਜਾਣ ਤੇ ਪੁੱਤਰ ਤੇਰਾ ਮਨ ਭਵਰਾ ਬਣ ਜਾ। ਹਰ ਚਰਨਾ ਹੋ ਕੌਲਾ ਨਾਨਕ ਦਾਸ ਉਨ ਸੰਗ ਲਪਟਾਇਓ ਜਿਉ ਬੂੰਦੈ ਚਾਤ੍ਰਿਕ ਮੌਲਾ। ਫਿਰ ਉਸ ਵਿਸ਼ੇ ਤੇ ਆਵਾਂ ਕਿ ਗੁਰੂ ਤੋਂ ਬਿਨਾਂ ਗੁਜ਼ਾਰਾ ਨਹੀਂ। ਬਾਬੇ ਨਾਨਕ ਨੇ ਕਿਹਾ, ਸਤਿਗੁਰੂ ਨੇ ਫੁਰਮਾਇਆ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਤੇ ਪਤਾ ਉਹ ਕੀ ਨੇ? ਛੁੱਟੈ ਦਿਲ ਬਵਾੜ ਜੋ ਸੁਣੈ ਅੰਦਰ ਖੇਤ। ਕਿ ਜਿਵੇਂ ਇੱਕ ਖੇਤ ਵਿੱਚ ਬਵਾੜ ਤਿਲ ਸੜੇ ਹੋਏ ਤਿਲਾਂ ਦੇ ਪੇਡੇ ਨੇ ਬੂਟੇ ਨੇ, ਛੁੱਟੇ ਤਿਲ ਬਵਾੜ ਜਿਉ ਸੁਣੈ ਅੰਦਰ ਖੇਤ, ਖੇਤੈ ਅੰਦਰ ਛੁੱਟਿਆ ਕਹੋ ਨਾਨਕ ਸੌ ਨਾ। ਜਿਹੜੇ ਛੁੱਟਣ ਰਹਿ ਗਏ ਸੈਂਕੜੇ ਉਹਨਾਂ ਦੇ ਸਾਈ ਬਣ ਗਏ, ਇੱਕ ਦੇ ਨਹੀਂ ਨਾ ਬਣੇ, ਸੈਂਕੜੇ ਸਾਈ ਬਣ ਗਏ। ਖੇਤੈ ਅੰਦਰ ਛੁੱਟਿਆ ਕਹੋ ਨਾਨਕ ਸੌ ਨਾ। ਪਿਆਰਿਓ ਫਲੀਆਂ ਫੁੱਲੀਆਂ, ਫਲ ਵੀ ਲੱਗੇ ਫੁੱਲ ਵੀ ਲੱਗੇ, ਫਲੀਆਂ ਫੁੱਲੀਆਂ ਬੱਪੜੇ ਪੀ ਤਨ ਵਿੱਚ ਸਵਾਹ। ਪਰ ਇਹਨਾਂ ਕੁਝ ਫੁੱਲ ਫਲ ਹੋਣ ਦੇ ਬਾਵਜੂਦ ਵੀ ਅੰਦਰ ਰਾਖ,
बस एक गल समझिए, परमात्मा ने सानू शरीर दिता है। तन गुरु अर्जुन साहब ने कहा सिखा तू रोज रह रास साहब दा पाठ करना, उस शब्द वाल मैं आवा। पहली गल मैं तेनू कहनी चाहना हां कि भई प्राप्त मानुख दे हुरिया, तेनू देही प्राप्त होई है। तुसी बाणी पढ़न वालियां नू पता है देही नू प्राप्त किया है, चाहे ए भी कहा तुमरी कृपा ते मानुख दे पाई है। भाई साहब बड़ी शब्द पढ़दे होने ने कि चिरंकाल ए देह संजरिया, जा कबीर मानस जन्म दुलंभ खै होए ना बार है बार, जा गुरु अर्जुन साहब दे बचन के मानस जन्म दुलंभ गुरमुख पाया। इनू प्राप्त क्यों किया है कि भई प्राप्त जा तुमरी कृपा ते, हुण आपां कहांगे जी प्राप्त जा तुमरी कृपा ते इहदा की अर्थ, देही मिल गई शरीर मिल गया आम बंदे जन्म लैंदे ने साडा जन्म हो गया, नहीं डॉक्टर सज्जन इस गल नूं समझदे ने। मैं बड़ी बारी यतन कीता इहदे अर्थां दा, पर जिस दिन मेरे मित्र ने मैनूं इह घटना सुनाई ते मन ने कहा इहदे अर्थ इह नहीं कि जदों इस शरीर ने इस जिंद नूं आ चोला मिलिया, माता दे उदर विच अनगिनत निक्के निक्के सैल प्रवेश करना चाहते सन, बेनती समझियो पढ़े लिखे समझणगे हकीकत है, निक्के निक्के बरीक सैल जेड़े कल नूं शरीर बन सकदे ने ओ चाहते सन माता दे उदर विच थां मिल जाए, पर बदकिस्मती ए एक जां दो सैल नूं मां दे उदर वी थां दित्ती, बाकी सारियां दी मौत हो गई। कि ओ आदमी नहीं सन बन सकदे, कि वह औरतां दा शरीर नहीं सी बन सकदा, बन सकदा सी पर देही मिली उसे सैल नूं जिदे उत्ते रब दी मेहर सी, बनन तां बाकी भी आए सन पर बदकिस्मती है उन्हां नूं मौका ना मिलिया, उन्हां दी मौत हो गई, एक नूं थां मिली। इसे नूं बाबे ने बाणी विच कहा कई जन्म गर्भ खिर किरिया, ओ प्यारिया कई वारी निक्का निक्का सैल बन के आयो पर गर्भ विच जाण तों पहलां तूं खत्म हो गया, छीण हो गया। पहली गल परमात्मा ने दया कीती देही प्राप्त होई है, भई प्राप्त मानुख दे हुरिया, ते प्यारे इस देही दा प्रयोजन की है, गोबिंद मिलन की ए तेरी बरिया। हुण किन्ने कु आपां, मैं अपने समेत कह रहा, यह मत समझो तुसी थले बैठे हो तुहानू नहीं, अपनी गल भी करने हां, किन्ने कु लोकां दी गिनती है जिहड़े सही अर्थां च यह सोचदे पए ने मैं गोबिंद नूं मिलना है, गोबिंद मिलन की ए तेरी बरिया। बाबा जी कहिंदे ने अवर काज तेरा किता है ना काम, किसे काम नहीं आउणियां बाकी सारियां चलाकियां, मिल साध संगत भज केवल नाम। हुण इत्थे थोड़ा जिहा होर रुकियो, असीं इह वी कई वारी कह दिंदे आ कि सिमरन क्यों, गुरमत विच सिमरन है कि नाम लै के जपना। हुण तां दुकानां बणियां बैठियां ने आपो अपणियां, नाम भी वंडिया जांदा, नाम भी पैसिआं नाल मिलदा, ते जिथे चौखी भीड़ होवे उत्थे उत्थे सब तो वड्डा नाम, असलियत एवे ना प्यारे, नाम दी खेड पैसिआं नाल भीड़ां नाल नहीं। तुसी जपजी साहिब विच इक बचन पढ़दे हो, वड्डा साहिब ऊंचा थाओ, ऊंचे ऊपर ऊंचा नाओ, एवड ऊंचा होवै कोए तिस ऊंचे को जाणै सोए, जेवड आप जाणै आप आप नानक नदरी करमी दात। नदरी करमी ते दात है, तीन शब्द ने। असी कई बार कहने सिमरन क्यों, नाम क्यों, बड़े ए प्रश्न साडे उठते ने। गुरु अर्जुन साहब ने एक बहुत सोहनी उदाहरण दिती, कई बार असी कहने सुख नहीं दिता कादा नाम जपीए कादा गुरु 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 करिए, गुरु अर्जुन साहब कहते ने बाकी गल्लां तू छड, सिर्फ ना अपने शरीर वाल देख के ईमानदारी नाल तेनू गल्लां चेते करा देना भी रब आ कोई तेनू दिंदा है, ते जे तेरे अंदर आत्मा ना दी जमीर ना दी कोई चीज है ना, ते जमीर दी आवाज तो बोल के दसी भी की तेनू ए परवान ने जा नहीं। धन गुरु अर्जुन साहब ने पहला बचन कीता कहने देख लोक मूर्तां बनांदे ने, इनू समझो रहना आपां बाणी वेचिए, तुसी देखदे हो मिट्टी गुन के भी बुत बनाए जांदे ने मूर्तां, कई सज्जन लक्कड़ नूं तराश तराश के उहदे विचों मूर्त बुत पैदा कर लेंदे ने, कई पत्थर नूं तराश के मूर्तां बनांदे ने, कई मैटल नूं धात नूं ढाल के मूर्तां बनांदे ने, सोंदे दी चांदी दी तांबे दी मूर्तां बन जांदियां ने लोहे दी,
ਮਿੱਟੀ ਦੀ ਮੂਰਤ ਬਣੇਗੀ, ਲੱਕੜ ਦੀ ਬਣੇਗੀ, ਪੱਥਰ ਦੀ ਬਣੇਗੀ, ਰਬੜ ਦੀ ਢਾਲ ਕੇ ਕੋਈ ਬਣਾ ਲਏਗਾ, ਕਾਗਜ਼ ਦੀ ਬਣ ਜਾਏਗੀ, ਪਰ ਦੁਨੀਆਂ ਵਿੱਚ ਕੋਈ ਐਸਾ ਮੂਰਤੀਕਾਰ ਦਿਖਾਓ ਜਿਹੜਾ ਪਾਣੀ ਦੀਆਂ ਬੂੰਦਾਂ ਦੀਆਂ ਮੂਰਤਾਂ ਬਣਾਉਂਦਾ ਹੋਵੇ। ਕਦੀ ਪਾਣੀ ਦੀ ਮੂਰਤ ਨਹੀਂ ਬਣਦੀ। ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਉਹ ਬੰਦਿਆ ਜਿਹੜਾ ਆਹ ਸਰੀਰ ਤੋਂ ਬੁੱਤ ਲੈ ਕੇ ਬੈਠਾ, ਇਹ ਪਰਮਾਤਮਾ ਨੇ ਪਾਣੀ ਦੀ ਬੂੰਦ ਤੋਂ ਬਣਾਇਆ ਹੈ। ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨ ਕਿਵੇਂ, ਰਕਤ ਬਿੰਦ ਕਰ ਨਿਮਿਆ ਅਗਨ ਉਧਰ ਮਜਹਾਰ, ਪਾਣੀ ਮੈਲਾ ਮਾਟੀ ਗੋਰੀ ਇਸ ਮਾਟੀ ਕੀ ਪੁੱਤਰੀ ਜੋਰੀ। ਪਾਣੀ ਦੀ ਇੱਕ ਬੂੰਦ ਤੋਂ ਏਡਾ ਵੱਡਾ ਸਰੀਰ ਆ ਬੁੱਤ ਬਣਾ ਦਿੱਤਾ। ਫਿਰ ਦੂਸਰੀ ਬੇਨਤੀ ਦੇਖੋ, ਮੈਂ ਪਦਾ ਪੜਾਂਗਾ, ਜਿਹੜੇ ਬਾਣੀ ਪੜਦੇ ਹੋ ਤੁਹਾਨੂੰ ਸਭ ਨੂੰ ਇਹ ਚੇਤੇ ਆ ਜਾਏਗਾ। ਪਹਿਲੀ ਗੱਲ ਤਾਂ ਸਿਮਰਨ ਕਰ, ਰੱਬ ਨੇ ਤੈਨੂੰ ਆ ਬੁੱਤ ਪਾਣੀ ਦੀ ਬੂੰਦ ਤੋਂ ਬਣਾਇਆ। ਦੂਸਰੀ ਕਿਰਪਾ ਤੇਰੇ ਤੇ ਕੀਤੀ, ਜਿਸ ਵੇਲੇ ਇਹ ਜਿਸਮ ਸਰੀਰ ਬਣ ਲੱਗਾ, ਅੱਜ ਤੀਕਰਾਂ ਕਿਸੇ ਨੇ ਵੀ ਕੋਈ ਕਾਰੀਗਰ ਐਸਾ ਨਹੀਂ ਕਿ ਜਿਨੇ ਇਸ ਸਰੀਰ ਨੂੰ ਬਣ ਲੱਗਿਆ। ਇਹ ਠੀਕ ਹੈ ਡਾਕਟਰ ਲੋਕ, ਵੈਦ ਲੋਕ, ਹਕੀਮ ਲੋਕ ਉਧਰ ਬਣਦੇ ਸਰੀਰ ਨੂੰ ਬਣਦਿਆਂ ਦੇਖ ਕੇ ਦਵਾਈਆਂ ਦੇਣਗੇ, ਪਰ ਕਦੀ ਕਿਸੇ ਡਾਕਟਰ ਨੇ ਇਹ ਨਹੀਂ ਕਿਹਾ ਕਿ ਮਾਤਾ ਦੇ ਉਧਰ ਵਿੱਚ ਅੱਜ ਬੱਚੇ ਦੇ ਕੰਨ ਸੈੱਟ ਕਰਨੇ ਨੇ, ਅੱਜ ਉਹਦੇ ਮੂੰਹ ਬਣਾਉਣ ਦਾ ਸਾਨੂੰ ਸਮਾਂ ਹੈ, ਅੱਜ ਉਹਦੇ ਹੱਥ ਪੈਰ ਦੇਣੇ ਨੇ। ਉਹ ਰੱਬ ਦਾ ਸ਼ੁਕਰ ਕਰ ਮਨਾ, ਪਾਣੀ ਦੀ ਬੂੰਦ ਵਿੱਚੋਂ ਪਰਮਾਤਮਾ ਨੇ ਜਿਸਮ ਦੇ ਅੰਗ ਪੈਦਾ ਕਰ ਦਿੱਤੇ, ਸਰੀਰ ਪੈਦਾ ਕੀਤਾ, ਬਾਹਰੋਂ ਕੁਛ ਵੀ ਨਹੀਂ। ਸਿਰਫ ਉਹ ਕਿਹੜਾ ਕਾਰੀਗਰ ਸੀ ਜਿਹੜਾ ਬੈਠਾ ਤੈਨੂੰ ਬਣਾਈ ਜਾਂਦਾ। ਦੂਸਰੀ ਕਿਰਪਾ ਕੀਤੀ, ਉਹਨੇ ਤਨ ਦੇ ਅੰਗ ਪਹਿਲਾਂ ਸਵਾਰੇ, ਪਹਿਲਾਂ ਸਾਜੇ ਬਣਾਏ, ਫਿਰ ਉਹਨੇ ਸਵਾਰੇ। ਸਾਜੇ ਦਾ ਅਰਥ ਹੈ ਉਹਨੇ ਅੱਖਾਂ ਬਣਾਈਆਂ, ਕੰਨ ਬਣਾਏ, ਫਿਰ ਸਵਾਰੇ ਦਾ ਅਰਥ ਥਾਂ ਥਾਂ ਤੇ ਫਿੱਟ ਕੀਤੇ, ਤੇ ਤੀਜੀ ਉਹਨੇ ਕਿਰਪਾ ਕੀਤੀ, ਕੱਲੇ ਸਵਾਰੇ ਨਹੀਂ, ਉਹਨੇ ਪਰਮਾਤਮਾ ਵਾਹਿਗੁਰੂ ਨੇ ਕਿਹਾ ਜੇ ਤੇਰੇ ਅੰਗ ਓਪਨ ਰਹੇ, ਖੁੱਲੇ ਰਹੇ, ਖੁਦ ਤੂੰ ਆਪਣੀਆਂ ਨਾੜੀਆਂ ਵਿੱਚ ਚੱਲਦੇ ਹੋਏ ਖੂਨ ਨੂੰ ਦੇਖ ਕੇ ਨਫ਼ਰਤ ਕਰੇਗਾ, ਮੈਂ ਤੇਰੇ ਬੁੱਤ ਨੂੰ ਬਣਾ ਕੇ ਉੱਤੇ ਚਮੜੀ ਦਾ ਲੇਪਣ ਕਰ ਦੇਣਾ, ਲੋਕ ਤੇਰੇ ਤਨ ਤੋਂ ਨਫ਼ਰਤ ਨਹੀਂ ਕਰਨਗੇ। ਪਰਮਾਤਮਾ ਕਾਰੀਗਰ ਹੈ, ਪਹਿਲਾਂ ਸਾਜਿਆ, ਫਿਰ ਸਵਾਰਿਆ, ਫਿਰ ਸ਼ਿੰਗਾਰਿਆ। ਤੇ ਗੁਰਮੁਖੋ, ਬਾਬਾ ਜੀ ਨੇ ਅਗਲਾ ਬਚਨ ਕਿਹਾ, ਕਹਿਣ ਲੱਗੇ ਬਾਹਰ ਦੀ ਅੱਗ ਤੇ ਚਮੜੀ ਇੱਕ ਮਿੰਟ ਕਿਤੇ ਰੱਖੋ, ਤਪਦੀ ਹੋਈ ਅੱਗ ਤੇ ਹੱਥ ਰੱਖੋ, ਦੋ ਮਿੰਟਾਂ ਚ, ਤਿੰਨ ਮਿੰਟਾਂ ਚ ਮਾਸ ਟਲ ਜਾਏਗਾ। ਮਾਂ ਦੇ ਉਧਰ ਦੀ ਅੱਗ ਵਿੱਚ ਕਈ ਮਹੀਨੇ ਰੱਬ ਨੇ ਰੱਖਿਆ, ਪਰ ਐਸ ਬਰੀਕ ਜਹਿ, ਕੋਮਲ ਜਹਿ, ਨਿੱਕੇ ਜਿਹੇ ਮਾਥੜੇ ਲੋਥੜੇ ਨੂੰ ਰੱਬ ਨੇ ਤੱਤੀ ਵਾਹ ਨਹੀਂ ਲੱਗਣ ਦਿੱਤੀ। ਕੀ ਇਹ ਪਰਮਾਤਮਾ ਦੀ ਦਾਤ ਨਹੀਂ? ਜਨਮ ਹੋਇਆ, ਕਦੀ ਪੁੱਛ ਕੇ ਦੇਖੋ ਜਿਹਦੇ ਸਵਾਸ ਰੁਕ ਗਏ ਨੇ। ਮੈਂ ਕਈ ਵਾਰੀ ਬੇਨਤੀ ਕਰਨਾ, ਆ ਇੱਕ ਸਾਹ ਜੋ ਲੈ ਰਿਹਾ ਮੈਂ, ਅੱਜ ਮੈਨੂੰ ਇਹਦੀ ਕੀਮਤ ਦਾ ਕੋਈ ਪਤਾ ਨਹੀਂ। ਜਿੱਦਣ ਸਵਾਸ ਨਿਕਲ ਜਾਣ ਤੇ ਸਾਰੀ ਦੁਨੀਆਂ ਜ਼ੋਰ ਲਾ ਕੇ ਕਹਿ ਕਿ ਇਸ ਬੰਦੇ ਦੇ ਚਾਰ ਸਵਾਸ ਹੋਰ ਮਿਲ ਜਾਣ, ਉਹਨਾਂ ਚਾਰ ਸਵਾਸਾਂ ਦੀ ਕੋਈ ਕੀਮਤ ਨਹੀਂ। ਪਿਆਰਿਆ, ਜੇ ਮਰਨ ਤੋਂ ਬਾਅਦ ਇੱਕ ਸਵਾਹ ਵੀ ਲੱਖਾਂ ਦਾ ਨਹੀਂ ਮਿਲਦਾ, ਤੇ ਜਿਉਂਦੇ ਜਿਹੜੇ ਲੈਣਾ ਪਿਆ, ਇਹਨਾਂ ਦੀ ਕੀਮਤ ਕਿੰਨੀ ਕੁ ਹੋਵੇਗੀ? ਫਿਰ ਬੇਨਤੀ ਸਮਝਿਓ, ਜਿਉਂਦਿਆਂ ਜਿਹੜੇ ਲੈ ਰਹੇ ਹਾਂ, ਪਰਮਾਤਮਾ ਨੇ ਦਇਆ ਕੀਤੀ, ਸਵਾਸ ਦਿੱਤੇ, ਫਿਰ ਉਹਨੇ ਜਨਮ ਦਿੱਤਾ। ਜਨਮ ਤੋਂ ਬਾਅਦ ਜਿਹੜੀ ਸਭ ਤੋਂ ਸੂਝ ਪਹਿਲਾਂ ਬੰਦੇ ਨੂੰ ਪਈ, ਉਹ ਮਾਂ ਦੇ ਦੁੱਧ ਦੀ ਸੀ। ਪਿਆਰਿਓ, ਵਿਕਾਸ ਹੋਇਆ, ਖਾਣ ਨੂੰ ਅੰਨ ਪਾਣੀ ਦਿੱਤਾ, ਬਜ਼ੁਰਗ ਹੋਇਆ, ਕਿਸੇ ਭਾਗਾਂ ਵਾਲੇ ਦੇ ਸਿਰ ਤੇ ਪੁੱਤ ਪੋਤੇ ਖਲੋ ਕੇ ਸੰਭਾਲਣ ਲੱਗੇ। ਮੇਰੇ ਗੁਰੂ ਅਰਜੁਨ ਸਾਹਿਬ ਇੱਕ ਇੱਕ ਗੱਲ ਚੇਤੇ ਕਰਾ ਕੇ ਅਖੀਰ ਤੇ ਕਹਿੰਦੇ ਨੇ, ਪਰਮਾਤਮਾ ਇਹ ਬੰਦਾ ਸਭ ਕੁਝ ਲੈ ਕੇ ਵੀ ਤੈਨੂੰ ਟਿਚਰਾਂ ਕਰਦਾ, ਪਰ ਮੈਂ ਸਾਰੇ ਬੰਦਿਆਂ ਵੱਲੋਂ ਅਰਦਾਸ ਕਰਨ ਆਇਆ, ਤੂੰ ਦਿੱਤਾ ਇਹ ਨਾ ਜਾਣਿਆ ਨੀ, ਕਿਰਪਾ ਕਰਕੇ ਇਹਨਾਂ ਨੂੰ ਬਖਸ਼ ਦੇ। ਬਚਨ ਖੈ, ਪਦਾ ਮੈਂ ਪੜਨ ਲੱਗਾ, ਰਮਈਆ ਕੇ ਗੁਣਚੇਤ ਪੁਰਾਨੀ ਸੁਖਮਨੀ ਸਾਹਿਬ। ਰਮਈਆ ਕੇ ਗੁਣਚੇਤ ਪੁਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ, ਬਾਰ ਵਿਵਸਥਾ ਤੁਜੈ ਪਿਆਰੈ, ਦੂਧ ਪਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉਪਰ ਸਾਕ ਸੈਨ, ਮੁਖ ਅਪਿਆਓ ਬੈਚ ਕੋ ਦੈਨ। ਇੰਨਾ ਕੁ ਚੇਤੇ ਕਰਾ ਕੇ ਕਹਿਣ ਲੱਗੇ, ਇਹ ਨਿਰਗੁਣ, ਆ ਬੰਦਾ ਨਹੀਂ ਜਾਣਦਾ ਤੇਰੇ ਗੁਣਾਂ ਨੂੰ, ਇਹ ਨਿਰਗੁਣ, ਗੁਣ ਕਛੂ ਨਾ ਬੂਝੈ, ਪਰ ਮੈਂ ਇਸ ਅਕਿਰਤ ਘਣ ਵੱਲੋਂ ਅਰਦਾਸ ਕਰਨਾ ਆ, ਬਖਸ਼ ਲੇ ਹੋ ਤੋ ਨਾਨਕ ਸੀ ਜੈ, ਤੈਨੂੰ ਬਖਸ਼ ਲੈ।
रोज तुसी बचन पढ़ दियो। बाबा जी ने पहला बचन कहा, भई प्राप्त मानुख दे कुरिया, गोबिंद मिलन की ए तेरी बरिया, अवर काज तेरा किता ना काम, मिल साध संगत भज केवल नाम। अगला बचन है सरंजाम लाग। सरंजाम दा अर्थ की है? उद्यम करना, आहर करना, बाकी सारे काम लाग गए हैं, कित भवजल तरन का भी उद्यम कर लै। सरंजाम लाग भवजल तरन कह, जन्म बिरथा जात रंग माया कह। ओ प्यारिया, जे जपया नहीं घट्टो घट ना जपन की अरदास ही कर लै। फिर बेनती समझियो किन्नी खुल रखी, अखीरले समय मानी जा कि बाबा जी जप तप संजम धर्म ना कमाया, नहीं मैं कमा सकिया, सेवा साध ना जानिया हर राया, कहो नानक हम नीच करमा, शरण परे की रखो शर्म, नहीं कमाया, अज शरण प्या मेनू रख लै। मैं शुरुआत कीती सी इथों कि पहला ए शब्द रहरा साहब दा, अखीरला पंजवा शब्द ए सोहिला साहब दा। सोहिला कीर्तन सोहिला साहब ढाई मिनट लगते आ, तीन मिनट लगते आ बाणी पढ़दे, कई तो यह भी नहीं पढ़ते होने रात नू। प्यारियो पांच शब्द ने, पर यह बाणी सौन लग्या क्यों? क्यों कहा गया भी यह बाणी सौन लग्या पढ़नी? अमृत वेले तो कह दिता बाणिया पढ़ियो, सूरज छिपे ते रह रस पढ़ियो, आ जिथे भी रहत विच लिखिया भाई यह बाणी सौन लग्या पढ़ियो। ते सौन दा समा कोई इको जा नहीं, कोई अठ बजे सौंदा है, कोई नौ बजे सौंदा है, कोई रात ग्यारह बजे सौंदा है, सौन लग्या क्यों? प्यारियो एदा भाव है कि मौत नींद एक छोटी मौत है, मौत एक बड़ी वड्डी नींद है। फिर बेनती समझियो, मौत नींद एक छोटी मौत है, मौत एक वड्डी नींद है, सौन लग्या तां क्या है ऐ इंसान, हो सकदा अज दा सुत्ता सवेरे ना उठे, तेरी जिंदगी दी आखरी नींद होवे, घट्टो घट सौन लगे रब नूं आवाजा मार जा। हो सकदा सुवास अंतला निकले ते किते पढ़िया होया बचन सामने आ जाए, किते चेते आ जाए। फिर अखीरला जिहड़ा शब्द कहा ना, उते हुक्म कोई नहीं कीते। देखो मैं शब्द आप नूं सब नूं पता है चेते, उते नहीं कहा तेनूं हुक्म करने आ तू पढ़, कहन लगे ओ भलिया रात सौन लगा है, सिर्फ तेनूं हथ जोड़ के कहना मेरे भरावा मेरे मित्रा मेरी बेनती सुन लै, जे तेनूं सवेरे रब जिंदगी दे, मैं तां बेनती कीती, सौना एक छोटी मौत है, ये तजर्बा रोज हुंदा पिया भी एक दिन मरना है। आप जी कहो गे लो जी सुत्या सवेरे उठ पैना, नहीं ए अभ्यास जे सच जाणो। कबीर साहब ने कहा, कह लगे कबीर सूता क्या करें, उठ के ना जपे मरार, जिमें हुण सौना है ना इस तरह एक दिन सौवन होए गो लांबे गोड़ पसार, हुण जदा अठा घंटिया बाद उठ पे ना उदो उठना कोई नहीं, है अभ्यास ही, मौत का एक अभ्यास है। हजूर ने मेहर की, कहन लगे मैं हुक्म नहीं करदा गुरमुखा, करो बेनंती सुनो मेरे मीता। मैं कहना प्यारो यही शब्द चेते कर लीए, रात नू टेक के पढ़ लीए कि करो बेनंती, मैं बेनती करना वा, सुनो मेरे मीता, मेरे मित्रा मेरी बेनती सुन लै। महाराज की कहन लगे संत टहल की बेला, आ जेड़ा वेला ही ना भले पुरखां दी सेवा दई, संत टहल की बेला, इया खाड़ चलो हर लाहा आगे बसन सुहेला, इथे लाहा खट के लै जा अगे सुखी वसेगा। हुण आपां तां कई वारी कहने वी बाबे डरांदे ने अगा किहड़ा किसे ने वेखे, नहीं प्यारियो नहीं, बाणी पढ़ने वाले हो तुसी रोज नहीं पढ़ते, पुन्नी पापी आखण नाहे कर कर करना, लिख लै जाओ आपे बीज आपे कहो, रोज तुसी पढ़ दियो कि चंगियाईयां बुरियाईयां वाचै धर्म हदूर, करमी आपो अपनी के नेड़े के दूरे, बाणी दे बचन ने। वड्डा होवा दुनीदार गल संगल घत चलाया, अग्गै करनी कीरत वाचिया बह लेखा, कर समझाया खैण पर ज्यौंदियां नहीं ना पता लगता। करो बेनंती सुनो मेरे मीता, संत टैल की बेला, इया खाड़ चलो हर लाहा आगे बसन सुहेला। फिर कहने कहने भी एडी काल का दी, बड़ी उम्र पई है, कहने नहीं रहाओ दियां तुकां ने औद घटे, सुतियां तां क्या भी तेरी जिंदगी दा एक दिन होर घट गया, उम्र घट गई, औद घटे किवें घट गई, दिन सुरैणा रे दिन रात करके, औद घटे दिन सुरैणा रे मन,
ਗੁਰ ਮਿਲ ਕਾਜ ਸਵਾਰੇ, ਉਹ ਕਾਜ ਕੀ ਮਿਲ ਸਾਧ ਸੰਗਤ ਭਜ ਕੇਵਲ ਨਾਮ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਮਨ ਗੁਰਮਿਲ ਕਾਂ ਸਵਾਰੇ। ਤੇ ਮਹਾਰਾਜ ਜਿਹੜੇ ਅਸੀਂ ਕਾਜ ਰੋਜ਼ ਕਰਨੇ ਆ, ਕਹਿਣ ਲੱਗੇ ਨਹੀਂ ਸਿੱਖਾ, ਇਹ ਸੰਸਾਰ ਬੇਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ, ਜਿਸ ਜਗਾਏ ਪਿਆਵੈ ਇਹੋ ਰਸ, ਅਕਥ ਕਥਾ ਤੇਰੀ ਜਾਨੀ। ਫਿਰ ਤੈਨੂੰ ਕਹਿਣਾ ਚਾਹੁੰਦਾ ਜਿਹੜਾ ਰਹਿ ਰਾਸ ਵਿਚ ਕਿਹਾ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਜਾਂ ਕੋ ਆਏ ਕਾਹਦੇ ਲਈ ਆਏ, ਜਾਂ ਕੋ ਆਏ ਸੋਈ ਵਿਹਾਜੋ, ਹਰ ਗੁਰ ਤੇ ਮਨੈ ਬਸੇਰਾ, ਨਿਜ ਕਰ ਮਹਿਲ ਪਾਓ ਸੁਖ ਸਹਿਜੇ, ਬੌਰ ਨਾ ਹੋਏ ਗੋ ਫੇਰਾ। ਨਿਜ ਕਰ ਸੱਚ ਜਾਣੋ, ਅਖੀਰਲੀ ਸਾਡੀ ਮੰਜ਼ਿਲ ਇਹ ਵੇ, ਨਿਜ ਕਰ ਮਹਿਲ ਪਾਓ ਸੁਖ ਸਹਿਜੇ। ਆ ਜਿਹਨੂੰ ਆਪਣਾ ਘਰ ਕਹਿੰਦੇ ਆ, ਮੈਂ ਕੱਲ ਵੀ ਬੇਨਤੀ ਕੀਤੀ ਗੁਰਮੁਖੋ ਇਹ ਆਪਣਾ ਘਰ ਨਹੀਂ, ਭੁਲੇਖਾ ਮਨ ਚੋ ਕੱਢ ਦਈਏ। ਬਾਬੇ ਫਰੀਦ ਨੇ ਤਾਂ ਹੀ ਕਿਹਾ, ਦੇਖੋ ਪਿੱਛੇ ਪਿੰਡਾਂ ਚ ਕੀ ਹੁੰਦਾ ਸੀ, ਜਿੱਥੇ ਅਸੀਂ ਮੜੀਆਂ ਬਣਾਉਂਦੇ ਸਨ, ਮੜੀ ਦਾ ਮਤਲਬ ਜਿੱਥੇ ਫੂਕੇ ਜਾਂਦੇ ਨੇ, ਕਬਰਸਥਾਨ ਕਹਿ ਲੋ, ਸ਼ਮਸ਼ਾਨ ਭੂਮੀ ਕਹਿ ਲੋ, ਉਥੇ ਰਾਹ ਮੁੱਕ ਜਾਂਦਾ ਸੀ। ਕਈ ਪਿੰਡਾਂ ਚ ਜਿੱਥੇ ਜਾ ਕੇ ਮੜੀਆਂ ਬਣੀਆਂ ਹੋਣੀਆਂ ਨਾ, ਉਥੇ ਪਲਾਟੀ ਰਸਤਾ ਮੁੱਕ ਜਾਣਾ। ਤੇ ਕਈ ਵਾਰੀ ਮੇਰੇ ਮਨ ਚ, ਮੈਂ ਆਪਣੇ ਪਿੰਡ ਕਈ ਥਾਵਾਂ ਦੇਖਿਆ, ਤੇ ਮੈਂ ਕਈ ਵਾਰੀ ਖਲੋ ਕੇ ਕਹਿਣਾ, ਜਿੰਨੇ ਵੀ ਆ ਤਰਕੀਬ ਕੱਢੀ ਹੋਵੇਗੀ ਬਹੁਤ ਚੰਗਾ ਕੀਤਾ। ਉਹਨੇ ਇੱਕੋ ਗੱਲ ਸਮਝਾਈਏ ਬੰਦਿਆ, ਪਿੰਡ ਤੋਂ ਲੈ ਕੇ ਇਥੋਂ ਤੱਕ ਤੇਰੇ ਨਾਲ ਚੱਲਣਗੇ, ਇੱਥੇ ਰਾਹ ਮੁੱਕ ਜਾਂਦਾ ਹੈ, ਇੱਥੇ ਕੱਲਾ ਤੂੰ ਅੱਗੇ ਤੁਰੇਗਾ, ਬਾਕੀ ਸਾਰੇ ਪਿਛਾਂ ਚਲੇ ਜਾਣਗੇ, ਉਹਨਾਂ ਦਾ ਰਾਹ ਅੱਗੇ ਨਹੀਂ ਨਿਕਲਦਾ, ਸਿਰਫ ਤੇਰਾ ਰਾਹ ਇੱਥੇ ਮੁੱਕ ਗਿਆ। ਉੱਥੇ ਰਾਹ ਮੁੱਕ ਜਾਂਦਾ ਜਦੋਂ ਫੂਕ ਦਿੱਤਾ। ਨਿੱਜ ਘਰ ਦਾ ਅਰਥ ਕੀ ਹੈ? ਕਿ ਆ ਆਪਣੇ ਘਰ ਨੇ, ਆ ਵੀ ਆਪਣਾ ਘਰ ਕੋਈ ਨਹੀਂ, ਸਰੀਰ ਨੂੰ ਘਰ ਕਿਹਾ ਪਰ ਆਪਣਾ ਨਹੀਂ। ਬਾਬੇ ਕਬੀਰ ਨੇ ਕਿਹਾ, ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਇਆ ਹੈ। ਮੇਰੇ ਸੱਚੇ ਪਾਤਸ਼ਾਹ ਨੇ ਇੱਕ ਬਹੁਤ ਸੋਹਣਾ ਪ੍ਰਮਾਣ ਦਿੱਤਾ। ਬਾਬਾ ਫਰੀਦ ਜੀ ਕਹਿੰਦੇ ਨੇ, ਅਕਸਰ ਬੰਦਾ ਮੌਤ ਤੋਂ ਡਰਦਾ, ਤੁਸੀਂ ਕਦੀ ਦੇਖਿਓ ਮੌਤ ਦੀ ਗੱਲ ਕਰਦੇ ਆ ਨਾ, ਬੜੇ ਡਰਨਗੇ। ਤੇ ਇਹ ਪਤਾ ਹੈ ਮੌਤ 70 ਸਾਲ ਬਾਅਦ ਨਹੀਂ ਆਉਂਦੀ, ਮੌਤ ਪਹਿਲੇ ਸਵਾਸ ਨਾਲ ਹੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸਮਝਿਓ, ਇੱਕ ਪਾਣੀ ਭਾਪ ਬਣਦਾ ਹੈ, ਜਦੋਂ 1 ਡਿਗਰੀ ਤੇ ਗਰਮ ਹੁੰਦਾ ਤੇ ਕਦੀ ਭਾਪ ਬਣਦਾ ਨਹੀਂ, 2 ਡਿਗਰੀ ਤੇ ਭਾਪ ਬਣਦਾ ਬਿਲਕੁਲ ਨਹੀਂ, 100 ਡਿਗਰੀ ਤੇ ਜਾ ਕੇ ਭਾਪ ਬਣਦਾ। ਪਰ ਚੇਤੇ ਰੱਖਿਓ 100 ਡਿਗਰੀ ਤੇ ਤਾਂ ਭਾਪ ਬਣਿਆ ਜੇ 1 ਡਿਗਰੀ ਸ਼ੁਰੂ ਹੋਈ ਸੀ। ਜਿਹੜਾ 70 ਸਾਲ ਬਾਅਦ ਆਖਰੀ ਸਾਹ ਹੈ ਨਾ, ਇਹ ਉਦਣ ਹੀ ਸ਼ੁਰੂ ਹੋ ਗਿਆ ਜਿੱਦਣ ਮਾਂ ਦੇ ਗਰਭ ਵਿੱਚੋਂ ਜਨਮ ਲੈ ਕੇ ਪਹਿਲਾ ਸਾਹ ਲਿਆ ਸੀ। ਮੌਤ ਭਵਿੱਖ ਚ ਨਹੀਂ ਆਉਂਦੀ, ਮੌਤ ਪਲ ਪਲ ਆ ਰਹੀ ਏ। ਕਦੀ ਸੋਚੋ ਇਕਾਂਤ ਵਿੱਚ ਬੈਠ ਕੇ, ਗੁਰਮੁਖੋ ਜਿਹੜੇ ਸਾਹ ਮੈਂ ਹੁਣ ਲੈ ਰਿਹਾ, ਕੀ ਇਹ ਸਾਹ ਮਰ ਨਹੀਂ ਰਹੇ? ਇਹਨਾਂ ਮਰਦੇ ਸਾਹ ਵਿੱਚੋਂ ਸਾਹ ਆ ਰਿਹਾ, ਜਿਹੜਾ ਇੱਕ ਵਾਰੀ ਮਰਿਆ ਪਰਤ ਕੇ ਅੱਗੋਂ ਬੰਦ ਹੋ ਜਾਣੇ। ਹਰ ਖਿੰਨ ਖਿੰਨ ਮੌਤ ਵਾਪਰ ਰਹੀ ਹੈ, ਖਿੰਨ ਖਿੰਨ ਮੌਤ ਬੰਦੇ ਨਾਲ ਘਟ ਰਹੀ ਏ। ਬੰਦਾ ਜੇ ਸਮਝੇ ਤੇ ਤਾਂ ਹੈ। ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਨੇ ਲੋਕ ਅਕਸਰ ਕਬਰਾਂ ਕੋਲੋਂ ਡਰਦੇ ਨੇ, ਸ਼ਮਸ਼ਾਨ ਭੂਮੀ ਕੋਲੋਂ। ਤੇ ਨਿੱਕੇ ਹੁੰਦੇ ਕਈ ਬੰਦੇ ਤਾਂ ਮੈਂ ਐਸੇ ਦੇਖੇ ਜਿਹੜੇ ਕਬਰਾਂ ਕੋਲੋਂ ਲੰਘਦੇ ਨੇ, ਤੁਸੀਂ ਪਿੱਛੇ ਪਿੱਛੇ ਚਲੋ ਗਾਣੇ ਗਾਉਣ ਲੱਗ ਪੈਂਦੇ ਨੇ, ਕਿਉਂਕਿ ਇਕੱਲੇ ਨੂੰ ਡਰ ਲੱਗਦਾ। ਮੌਤ ਤੋਂ ਡਰਦਾ ਹੋਇਆ ਬੰਦਾ ਆਪਣੀ ਸਾਊਂਡ ਨੂੰ ਆਪਣਾ ਸਾਥੀ ਬਣਾਉਂਦਾ, ਆਪਣੀ ਆਵਾਜ਼ ਨੂੰ ਬਣਾਉਂਦਾ, ਗਾਈ ਜਾਏਗਾ। ਇਹਦਾ ਮਤਲਬ ਉਹ ਕਹਿ ਰਿਹਾ ਮੈਨੂੰ ਡਰ ਕੋਈ ਨਹੀਂ, ਹਕੀਕਤ ਚ ਉਹ ਡਰ ਰਿਹਾ। ਉਹ ਭਲਿਆ, ਜੇ ਮੌਤ ਦੇ ਡਰ ਤੇ ਤੂੰ ਗਾਣੇ ਗਾਉਣੇ ਨੇ, ਤੇ ਮੌਤ ਦੇ ਡਰ ਤੋਂ ਪਹਿਲਾਂ ਸੋਹਿਲਾ ਗਾਲ ਹੈ, ਸੱਚ ਜਾਣੀ ਸਾਰੇ ਡਰ ਉਤਰ ਜਾਣਗੇ। ਗੁਰੂ ਜੀ ਨੇ ਬਾਣੀ ਵਿਚ ਕਿਹਾ, ਕਬਰਾਂ ਕੋਲੋਂ ਲੰਘੇ ਦੂਰੋਂ ਨਿਕਲੇ, ਤੇ ਬਾਬਾ ਫਰੀਦ ਕਹਿੰਦੇ ਨੇ ਕਬਰ ਨੇ ਆਵਾਜ਼ ਮਾਰੀ, ਉਹ ਲੰਘਣ ਵਾਲਿਆ ਪਤਾ ਨਹੀਂ ਕਿਉਂ ਨਹੀਂ ਮੇਰੇ ਕੋਲ ਤੁਸੀਂ ਰਹਿੰਦੇ। ਕਦੀ ਤੁਸੀਂ ਦੇਖੋ, ਕਦੀ ਕਿਸੇ ਬੰਦੇ ਨੇ ਕਿਹਾ ਜੇ ਮੈਂ ਕਬਰਾਂ ਵੀ ਜਾ, ਇਹ ਨਾ ਸਮਝੋ ਭਾਈ ਸਾਹਿਬ ਕਹਿ ਕੇ ਕਬਰਾਂ ਚ ਘੁੰਮਿਆ ਕਰੋ, ਆ ਜਦੋਂ ਕਿਤੇ ਤੇ ਫੁੱਲ ਲੱਗੇ ਵੇਖਣਾ ਨਾ ਮੈਂ। ਤੇ ਮੈਨੂੰ ਗੱਲ ਕਈ ਵਾਰੀ ਚੇਤੇ ਆ ਜਾਂਦੀ ਵੀ ਜਿੰਨੇ ਮਰਜ਼ੀ ਫੁੱਲ ਰੱਖੀ ਜਾਓ, ਇਹ ਉੱਠੇ ਥੋੜਾ ਨੇ ਜਿਹੜੇ ਚਲੇ ਗਏ। ਇਹ ਅਸਲ ਚ ਕਹਿ ਰਹੇ ਨੇ ਕਿ ਭਲੇ ਉਹ ਅਸੀਂ ਸੌ ਗਏ ਹਾਂ, ਚੇਤੇ ਰੱਖਿਓ ਇੱਕ ਦਿਨ ਤੁਹਾਨੂੰ ਮੇਰੇ ਕੋਲ ਸਾਡੇ ਕੋਲ ਆ ਕੇ ਸੌਣਾ ਪਏਗਾ। ਬਾਬੇ ਫਰੀਦ ਨੇ ਬਾਣੀ ਵਿਚ ਕਿਹਾ, ਕਹਿਣ ਲੱਗੇ ਕਬਰਾਂ ਕੋਲੋਂ ਤੇਜ਼ੀ ਨਾਲ ਲੰਘਿਆ, ਆਵਾਜ਼ ਆਈ ਲੰਘਣ ਵਾਲਿਆ ਮੇਰੇ ਤੋਂ ਡਰਨਾ ਕਿਉਂ? ਬਾਣੀ ਦੇ ਬਚਨ ਨੇ ਕਹਿੰਦੇ ਮੈਂ ਉੱਤਰ ਦਿੱਤਾ ਆਪਣੇ ਘਰ ਚੱਲਾ ਵਾਂ। ਉਸ ਆਵਾਜ਼ ਨੇ ਕਿਹਾ ਕਿਹੜੇ ਘਰ? ਕਹਿਣ ਲੱਗਾ ਜਿਹੜਾ ਇੰਨੇ ਸਾਲ ਲਾ ਕੇ ਬਣਾਇਆ ਹੈ। ਕਹਿਣ ਲੱਗੀ ਮੇਰੀ ਇੱਕ ਗੱਲ ਸੁਣ ਜੀ, ਮੈਂ ਹਾਂ ਕਬਰ, ਮੈਂ ਹਾਂ ਸ਼ਮਸ਼ਾਨ ਭੂਮੀ, ਆਪਣਾ ਘਰ ਕੂਕਣ ਵਾਲਿਆ ਤੂੰ 100 ਸਾਲ ਬਣਾਉਂਦਾ ਰਹੋ, ਜਿੱਦਣ ਮਰਿਆ
ਉਹ ਦਿਨ ਕਿਸੇ ਨੇ ਘਰ ਦੱਬਣਾ ਤੇ ਫੂਕਣਾ ਨਹੀਂ ਤੈਨੂੰ, ਮੇਰੇ ਤੋਂ ਨਫ਼ਰਤ ਕਰਕੇ ਜਾਣ ਵਾਲਿਆ ਮੈਂ ਇੰਤਜ਼ਾਰ ਕਰਾਂਗੀ, ਜਿੱਦਣ ਤੂੰ ਨਿਘਰਾ ਹੋ ਗਿਆ ਉਦਨ ਮੈਂ ਹੀ ਤੇਰਾ ਘਰ ਬਣਾਂਗੀ, ਮੇਰੇ ਤੋਂ ਬਿਨਾਂ ਤੈਨੂੰ ਕਿਸੇ ਨੀ ਰੱਖਣਾ, ਆਪਣਿਆਂ ਨੂੰ ਵੀ ਰੱਖਣਾ। ਇੱਕ ਬਚਨ ਹੁੰਦਾ ਗੌਰ ਨਿਮਾਣੀ ਸੱਡ ਕਰੇ, ਗੌਰ ਦਾ ਅਰਥ ਹੁੰਦਾ ਕਬਰ, ਸੱਡ ਕਰੇ ਦਾ ਅਰਥ ਆਵਾਜ਼ਾਂ ਪਈ ਮਾਰ ਦੀਏ, ਗੌਰ ਨਿਮਾਣੀ ਸੱਡ ਕਰੇ ਨਿਘਰਿਆ, ਲੰਘਣ ਵਾਲੇ ਨਿਘਰੇ ਬੰਦਿਆ ਕਿੱਥੇ ਤੇਰਾ ਘਰ, ਨਿਜ ਘਰ ਮੈਲ ਪਾਓ ਸੁਖ ਸਹਿਜ, ਨਿਘਰਿਆ ਘਰ ਆਓ ਸਰ ਪਰ ਮੈਥੈ ਆਵਣਾ ਮਰਨੋ ਨਾ ਦਰਿਆਓ। ਗੁਰੂ ਜੀ ਕਹਿ ਰਹੇ ਨੇ ਜਾਂ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੈ ਬਸੇਰਾ, ਨਿਜ ਘਰ ਮਹਿਲ ਪਾਓ ਸੁਖ ਸਹਿਜੇ, ਬੌਰ ਨਾ ਹੋਏ ਗੋ ਫੇਰਾ। ਫਿਰ ਮਹਾਰਾਜ ਅਖੀਰ ਕਹਿੰਦੇ ਨੇ ਅਰਦਾਸ ਕਰਿਆ ਕਰ ਕਿ ਜੇ ਤੈਨੂੰ ਅਜੇ ਜਪਣ ਦੀ ਸਮਝ ਨਹੀਂ ਪਈ, ਅੰਤਰ ਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ, ਮੈਨੂੰ ਬੰਦਗੀ ਵਾਲਿਆਂ ਦੇ ਚਰਨਾਂ ਦੀ ਖਾਕ ਬਣਾ ਦੇ। ਪਿਆਰਿਓ ਸ਼ੁਰੂਆਤ ਕੀਤੀ ਸੀ ਗੁਰੂ ਤੋਂ ਬਿਨਾਂ ਕਿਤੇ ਵੀ ਢੋਈ ਨਹੀਂ, ਸਿਰਫ ਅਖੀਰ ਤੇ ਇੱਕੋ ਬੇਨਤੀ, ਭਾਵੇਂ ਮੈਂ ਕਈ ਸਾਖੀਆਂ ਟਿਊਕ ਮਾਤਰ ਲਾਈ ਗਿਆ, ਕਿਉਂਕਿ ਕਈ ਵਾਰੀ ਕਈ ਸੱਜਣ ਬਾਣੀ ਸਮਝਣ ਵਾਲੇ ਨਹੀਂ ਹੁੰਦੇ, ਉਹੀ ਕਹਿਣਗੇ ਬਾਬਾ ਜੀ ਤਾਂ ਕੱਲੇ ਬਾਣੀ ਸੁਣਾਈ ਗਏ, ਨਹੀਂ ਦੇਖੋ ਗੁਰੂ ਹੀ ਪਾਰ ਕਰਦਾ। ਜੇ ਬੜੀ ਸੋਹਣੀ ਗੱਲ ਸੈਦੇ ਮਲਾਹ ਨੇ ਕਹੀ, ਮੈਂ ਉਹ ਕਹਿ ਕੇ ਸਮਾਪਤੀ ਕਰਨਾ, ਕਲਗੀ ਵਾਲੇ ਨੇ ਦਰਿਆ ਪਾਰ ਕੀਤਾ ਉਸ ਦੀ ਬੇੜੀ ਵਿੱਚ ਬੈਠ ਕੇ, ਮੁਸਲਮਾਨ ਸੀ ਇਹ, ਜਦੋਂ ਬੇੜੀ ਵਿੱਚ ਹਜ਼ੂਰ ਨੂੰ ਬਿਠਾਇਆ, ਅੱਗੇ ਆਮ ਤੌਰ ਤੇ ਮਲਾਹ ਚੱਪੂ ਮਾਰਦਾ ਸੀ ਤੇ ਮੂੰਹ ਹੁੰਦਾ ਸੀ ਦੂਜੇ ਕਿਨਾਰੇ ਵੱਲ ਤੇ ਪਿੱਠ ਹੁੰਦੀ ਸੀ ਸਵਾਰੀਆਂ ਵਾਲੇ ਪਾਸੇ। ਅੱਜ ਜਦੋਂ ਚੋਜੀ ਪ੍ਰੀਤਮ ਕਲਗੀ ਵਾਲਾ ਬੈਠਾ ਤੇ ਇਹਨੇ ਪਿੱਠ ਨਹੀਂ ਕੀਤੀ, ਪਿੱਠ ਕਰ ਲਈ ਦੂਜੇ ਕਿਨਾਰੇ ਵਾਲੇ ਪਾਸੇ, ਮੂੰਹ ਚੋਜੀ ਪ੍ਰੀਤਮ ਵੱਲ ਕਰ ਲਿਆ, ਗੁਰੂ ਗੋਬਿੰਦ ਸਿੰਘ ਜੀ ਵੱਲ, ਨਾਲੇ ਚੱਪੂ ਮਾਰੀ ਜਾਏ, ਅੱਖਾਂ ਨਾਲ ਰੱਜ ਕੇ ਦਰਸ਼ਨ ਕੀਤੇ। ਜਦੋਂ ਕਿਨਾਰੇ ਤੇ ਬੇੜੀ ਲੱਗੀ, ਹਜ਼ੂਰ ਉਤਰੇ, ਕਹਿੰਦੇ ਨੇ ਇਸ ਸੈਦੇ ਮਲਾਹ ਨੇ ਮੱਥਾ ਟੇਕਿਆ, ਸਜਦਾ ਕੀਤਾ। ਧੰਨ ਗੁਰੂ ਕਲਗੀਧਰ ਜੀ ਨੇ ਨਾਲ ਚੱਲਦੇ ਸਿੱਖ ਨੂੰ ਜਿਹੜੇ ਮਾਇਆ ਸੀ ਕੋਲ, ਕਹਿਣ ਲੱਗੇ ਇਸ ਦੀ ਮਜ਼ਦੂਰੀ ਦਿਓ। ਕੁਝ ਕਹਿੰਦੇ ਨੇ ਹਜ਼ੂਰ ਨੇ ਖੁਦ ਆਪਣੇ ਕੋਲੋਂ ਜਦੋਂ ਉਹਨੂੰ ਮਾਇਆ ਦੇਣ ਲੱਗੇ, ਉਹਨੇ ਹੱਥ ਜੋੜ ਕੇ ਕਹਿ ਦਿੱਤਾ, ਸੱਚੇ ਪਾਤਸ਼ਾਹ ਅਸੀਂ ਇੱਕ ਮਲਾਹ ਦੂਜੇ ਮਲਾਹ ਤੋਂ ਪੈਸੇ ਨਹੀਂ ਲੈਂਦਾ ਹੁੰਦਾ, ਇੱਕ ਮਲਾਹ ਦੂਜੇ ਤੋਂ ਪੈਸੇ ਨਹੀਂ ਲੈਂਦਾ। ਹਜ਼ੂਰ ਨੇ ਕਿਹਾ ਕਿਉਂ? ਕਹਿੰਦਾ ਭਾਵੇਂ ਭੁੱਖਾ ਰਹਿ ਜਾ ਪਰ ਸਾਡੀ ਇੱਕ ਬਿਰਾਦਰੀ ਦਾ ਨੇਮ ਹੈ, ਇੱਕ ਮਲਾਹ ਦੂਜੇ ਤੋਂ ਨਹੀਂ ਲੈਂਦਾ ਪੈਸੇ। ਕਹਿਣ ਲੱਗੇ ਆਖਰ ਤੂੰ ਮਲਾਹ ਹੈ, ਬੇੜੀ ਚਲਾਨਾ, ਮੈਂ ਮਲਾਹ ਕਿਵੇਂ? ਕਹਿੰਦਾ ਨਹੀਂ, ਅੱਜ ਤੇਰੇ ਚਿਹਰੇ ਵਿੱਚੋਂ ਮੈਂ ਦੇਖ ਲਿਆ ਤੂੰ ਵੀ ਮਲਾਹ ਹੈ, ਤੇਰੇ ਚਰਨਾਂ ਵਿੱਚ ਹੱਥਾਂ ਵਿੱਚ ਦੇਖਿਆ ਤੁਸੀਂ ਵੀ ਮਲਾਹ ਹੋ। ਕਹਿਣ ਲੱਗੇ ਕਿਵੇਂ? ਕਹਿੰਦਾ ਬਸ ਫਰਕ ਇੰਨਾ ਹੈ, ਮੈਂ ਦਰਿਆ ਦੇ ਪਾਣੀ ਤੋਂ ਲੋਕਾਂ ਨੂੰ ਪਾਰ ਕਰਨਾ, ਤੁਸੀਂ ਉਹ ਮਲਾਹ ਹੋ ਜਿਹੜਾ ਭਵਜਲ ਵਿੱਚੋਂ ਡੁੱਬਦਿਆਂ ਨੂੰ ਪਾਰ ਕਰਦੇ ਹੋ, ਹੈ ਤੁਸੀਂ ਵੀ ਮਲਾਹ। ਪਰ ਉੱਥੇ ਉਹਨੇ ਇੱਕ ਬਚਨ ਕਿਹਾ, ਹਜ਼ੂਰ ਨੇ ਕਿਹਾ ਕੁਛ ਮੰਗ। ਕਹਿੰਦਾ ਬਸ ਇੱਕ ਕਿਰਪਾ ਕਰਿਓ, ਸਾਡੇ ਮੇਰੇ ਘਾਟ ਤੇ ਆਇਓ ਤੇ ਮੈਂ ਇਹ ਲੱਕੜ ਦੀ ਬੇੜੀ ਚ ਬਿਠਾ ਕੇ ਤੁਹਾਨੂੰ ਪਾਰ ਕੀਤਾ, ਆਖਰ ਮਰ ਕੇ ਤੇਰੇ ਘਾਟ ਤੇ ਜਾਣਾ ਹੈ ਤੇ ਉੱਥੇ ਤੇਰਾ ਬੇੜਾ ਹੀ ਹੋਣਾ, ਮੈਂ ਦਰਿਆ ਪਾਰ ਕਰਾ ਦਿੱਤਾ ਤੂੰ ਮੈਨੂੰ ਸੰਸਾਰ ਪਾਰ ਕਰਾ ਦੇ। ਉੱਥੇ ਬੜੇ ਸੋਹਣੇ ਸ਼ਬਦ ਉਹਨੇ ਕਹੇ, ਕਹਿੰਦਾ ਮਾਰੀ ਯਾਰ ਥਾਰੀ ਕੋਈ ਜਾਤ ਨਾ ਨਿਆਰੀ ਨਾਥ, ਮੇਰੀ ਤੇ ਤੇਰੀ ਜਾਤ ਕੋਈ ਵੱਖ ਨਹੀਂ। ਮਾਰੀ ਅਰ ਥਾਰੀ ਕੋਈ ਜਾਤ ਨਾ ਨਿਆਰੀ ਨਾਥ, ਖੇਵਟੀ ਕੈ ਕਰਮ ਹੋਏ ਨੀਕੈ ਕੈ ਵਿਚਾਰੀਐ, ਮਾਰੇ ਗਾਏ ਘਾਟ ਆਏ ਤੋਏ ਪਾਰ ਚਾ ਉਤਾਰਾ ਨਾ ਥਾਂ, ਥਾਰੇ ਘਾਟ ਜਾਊ ਮੋਹੇ ਪਾਰ ਚਾ ਉਤਾਰੀਏ, ਜਦੋਂ ਤੇਰੇ ਘਾਟ ਗਿਆ ਮੈਨੂੰ ਪਾਰ ਕਰਦੀ। ਆਓ ਗੁਰਮਖੋ ਉਹ ਬੇੜੀ ਹੈ ਅੰਮ੍ਰਿਤ ਦੀ, ਸਤਿਗੁਰੂ ਗੁਰੂ ਕਲਗੀਧਰ ਜੀ ਦੀ ਬਖਸ਼ੀ ਹੋਈ ਦਾਤ ਅੰਮ੍ਰਿਤ ਦੀ ਲਈਏ ਤੇ ਮਨੁੱਖਾ ਦੇਹੀ ਦੀ ਪ੍ਰਯੋਜਨ ਪ੍ਰਾਪਤੀ ਵੱਲ ਚੱਲੀਏ। ਤੇ ਜੇ ਇਹ ਹੀ ਕਿਹਾ ਵੀ ਬਹੁਤ ਕਮਾਇਆ ਬਹੁਤ ਖੱਟਿਆ ਬਹੁਤ ਕੁਛ ਕੀਤਾ, ਇਹ ਕੱਲੇ ਆਪ ਲਈ ਨਹੀਂ, ਮੈਂ ਆਪਣੇ ਆਪ ਨੂੰ ਵੀ ਕਹਿ ਰਿਹਾ, ਜੇ 100 ਸਾਲ ਚੱਲ ਕੇ ਵੀ ਤੇਲੀ ਦਾ ਬਲਦ ਜਿੱਥੋਂ ਸਵੇਰੇ ਚੱਲਿਆ ਸ਼ਾਮ ਵੀ ਉੱਥੇ ਖਲੋਤਾ, ਕੀ ਲਾਭ ਹੋਵੇਗਾ ਜ਼ਿੰਦਗੀ ਦੇ ਦਿਨ ਕੱਟਣ ਦਾ ਜੇ ਕੁਛ ਕਮਾਇਆ ਹੀ ਨਾ ਤੇ।
ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰੇ, ਆਪ ਜਿਹੜੇ ਬਾਣੀ ਪੜ੍ਹਦੇ ਹੋ ਮੁਬਾਰਕ ਹੈ, ਅੰਮ੍ਰਿਤ ਦੀ ਦਾਤ ਲੈ ਕੇ ਸ਼ਬਦ ਗੁਰੂ ਵੱਲ ਚੱਲੀਏ, ਕਿਉਂਕਿ ਇਸ ਪੁਤਲੇ ਨੇ ਸਦਾ ਨਹੀਂ ਰਹਿਣਾ। ਝਾਤੀ ਮਾਰ ਕੇ ਦੇਖੋ ਕਿੰਨੇ ਕੁ ਘਰਾਂ ਚੋਂ ਚਲੇ ਗਏ, ਜਿਉਂਦਿਆਂ ਦੀ ਤੇ ਗਿਣਤੀ ਥੋੜੀ ਜਿਹੀ ਏ, ਗਿਆ ਹੋਇਆਂ ਦੀ ਗਿਣਤੀ ਕੋਈ ਨਹੀਂ ਕਰ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਆਪਣੀ ਚਰਨ ਸ਼ਰਨ ਬਖਸ਼ੇ। ਇੰਨੀਆਂ ਕੁ ਬੇਨਤੀਆਂ ਗੁਰਮੁਖ ਪਿਆਰਿਓ ਪ੍ਰਵਾਨ ਕਰਿਆ ਜੇ, ਤਕਰੀਬਨ 2 ਘੰਟੇ ਹੋ ਚੱਲੇ ਨੇ ਆਪ ਸੰਗਤ ਦੇ ਦਰਸ਼ਨ ਦਾਰੇ ਕਰਦੇ ਹਾਂ, ਕਿਉਂਕਿ ਇਸ ਕਰਕੇ ਆਪ ਨੇ ਚੰਗੀ ਹਿੰਮਤ ਮਾਰੀ। ਹਿੰਮਤ ਹੀ ਕਹਾਂਗਾ, ਟਾਈਮ ਨਹੀਂ ਸੀ, ਪਰ ਫਿਰ ਵੀ ਆਪ ਸਭ ਦਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ, ਆਪ ਸੰਗਤ ਦਾ, ਪ੍ਰਬੰਧਕ ਵੀਰਾਂ ਦਾ, ਭਾਈ ਜਾਨਪਾਲ ਸਿੰਘ ਜੀ ਦਾ, ਕਾਫੀ ਇਹਨਾਂ ਇੰਡੀਆ ਵੀ ਫੋਨ ਕੀਤੇ, 2 ਕੁ ਦਿਨ ਆਪ ਦੇ ਦਰਸ਼ਨ ਕੀਤੇ ਨੇ। ਗੁਰੂ ਕੀ ਬਾਣੀ ਜਾਣ ਕੇ ਹਿਰਦੇ ਚ ਵਸਾਇਓ, ਨਾਮ ਬਾਣੀ ਨਾਲ ਜੁੜਿਓ, ਫਿਰ ਦਾਤੇ ਨੇ ਮੇਰ ਕੀਤੀ, ਦਰਸ਼ਨ ਦਿਦਾਰੇ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।